कबीर स्वर्ग नरक ते मैं रहयो सतगुर के प्रसाद चरण कमल की मौज मह रहूं अंत अर आद। बाबा कबीर कहिंदे ने कि अकाल पुरख वाहिगुरु दे कमल वर्गे चरणा दे विच उहदी याद दे विच मैं हर वेले टिकिया रहिंदा हाँ, इस करके मैं स्वर्ग ते नरक तो बच गया हाँ। मतलब मेरे अंदर ना तो स्वर्ग की लालसा है, ना स्वर्ग की इच्छा है, तो ना ही मैनू नरक का डर है। मैं इन्हां दोवां चीज़ां तो बच गया हाँ। पर क्यों? वो तां है कि मैं अकाल पुरख वाहिगुरु के कमल वर्गे चरणों के नाल जुड़िया हाँ। एक तो इस श्लोक तो यह गल साढ़े सामने आती है कि मरण तो बाद कई धर्मां ने इस गल के बारे बोलिया है कि जदों बंदा चढ़ाई कर जाता है तो उन्होंने अपने अपने तरीके दे नाल अस्थान कल्पे हुए ने कि जिहड़ा चंगे कर्म करता है वह स्वर्ग वल नूं ते जिहड़ा माड़े कर्म करता है वह नरक वल नूं जाता है। कईयां ने इहनूं बहिश्त ते दोज़ख कहा है। इस तरह जिहड़ी क्रिश्चियनिटी है उहदे विच हैवन ते हैल दी गल आउंदी है। पर गुरमत ने इदां दे किसे भी स्वर्ग ते नरक नूं नहीं मन्निया है कि जिहड़ा मरन तो बाद बंदा इस गल दी लालसा लैके चलदा पिया है। और खास करके असीं अरदासां दे विच जां जिहड़े प्राणी साढ़े नालों वक्खरे हो चुके ने, जा चुके ने इस दुनिया दे विच्चों, असीं अणजाण पुणे दे विच किसे वेले उन्हां लई इह कह दिंदे आं कि जी फलाणा स्वर्ग दे विच चला गया। पर असल दे विच इदां दे शब्द, इदां दी शब्दावली गुरमत दे विच है ही नहीं है। एक आपां श्लोक नूं जदों विचारदे हाँ तो गुरु हरगोबिंद साहब सच्चे पातशाह जी दे वेले दी एक गल है, छेवें सतगुरु दे वेले दी, कि गुरु हरगोबिंद साहब महाराज जी श्री हरगोबिंदपुर साहब टिके हुए ने ते उत्थे महाराज जी दे कोल जिहड़े सिख ने उन्हां सिखां दे विच इदां कथा करन दे लई जां अपनी गल सुणाउण दे लई एक पंडित आउंदा है, उहदा नाम है नित्यानंद। वो पंडित आ के ते गुरु साहब नूं बेनती करदा है कि मैं प्रचार करना है जां कथा करनी है। जिदां असीं संगत दे विच आ के बैठदे हाँ, उन्हें भी महाराज दे कोलों आग्या मंग ली। तो महाराज का सुभाव इदां दा सी कि महाराज ने कह दिता कि हाँ ठीक है, तुसीं कथा कर सकदे जी। उन्हें कुछ गल्लां सुनाइयां ते गल्लां करदिआं करदिआं जिहड़ा विशा सी, सबजैक्ट सी, वह आ गया इस गल दे उत्ते। वो जिहड़ा वह विशा सुना रहा सी पंडित नित्यानंद, उन्हें उस विशे दे विच इदां सिख बैठे हुए सी अगे ते उन्हें यह कह दिता क्योंकि उन्हां दी पढ़ाई इस तरीके की है, हुण जो पढ़िया उन्हें उस हिसाब दे नाल ही सुनाउणा है। तो उन्हें इस गल नूं बोलिया भी जदों प्राणी कोई चढ़ाई कर जाता है, चलाना कर जाता है, तो उन्हूं लगभग एक साल का समा लगता है बैकुंठ दे विच पहुँचण दे लई, जां जो भी उन्होंने जगह बनाईया हुई ने भी इदां फिर बंदा इत्थे पहुँचदा इत्थे पहुँचदा, भी उन्हूं ना साल का लगभग समा लगता। आप जी शायद इस गल नूं जाणदे होवोगे, जदों असीं रहत मर्यादा दे बोल पढ़ते हाँ तो उत्थे एक गल स्पैशल लिखी हुई है कि भाई जदों साडा अंतिम अरदास समागम हो जाता है उहदे तो बाद कोई रस्म नहीं रह जाती। ईवन के वरीणे की रस्म भी गुरमत का ख्याल नहीं है, पर साडे मनां दे विच एक ये हुंदा है कि भाई इहनूं कराउणा है। कई परिवार नहीं भी कराउंदे। तो उत्थे की है कि वरीणे का मतलब भी की सी वैसे, हुण तो असीं थोड़े जे अगे चले गए हाँ भी दोवें महीनों बाद तिना महीनों बाद ही कम शुरू हो गया। वैसे वेखो ना वह पूरे साल बाद ही कराया जाता सी, उहदा मतलब ही यह सी किते ना किते वह रीत साडे विच बाहरों आके डिगी हुई है। वक्री गल है कि चलो असीं पाठ करवा लेंदे हाँ, पर सुरत दे विच उही गल है जिहड़ी पंडित नित्यानंद किते बोलदा पिया है कि लगभग एक साल का समा लगता तो फिर किते उहदा वासा हुंदा।
ਅਤੇ ਫਿਰ ਇਸ ਕਰਕੇ ਸਾਡਿਆਂ ਨੇ ਵੀ ਉਹਨਾਂ ਦੇ ਪਿੱਛੇ ਲੱਗ ਲੱਗ ਕੇ ਅਤੇ ਉਹ ਰੀਤ ਨਿਭਾਉਣੀ ਸ਼ੁਰੂ ਕਰ ਦਿੱਤੀ ਹੈ। ਇਹ ਰੀਤ ਸਾਡਾ ਵਿਧਾਨ ਹੈ ਹੀ ਨਹੀਂ ਸੀ, ਅੰਤਿਮ ਅਰਦਾਸ ਹੋ ਗਈ ਹੈ ਅਤੇ ਬਸ ਗੱਲ ਖਤਮ ਹੈ। ਅਤੇ ਉਹ ਜਦੋਂ ਇਹ ਗੱਲ ਬੋਲਦਾ ਪਿਆ ਅਤੇ ਜਿਹੜੇ ਅੱਗੇ ਸਿੱਖ ਬੈਠੇ ਸੀ ਉਹ ਪੜ੍ਹੇ ਸੀ ਮਹਾਰਾਜ ਦੀ ਬਾਣੀ ਨੂੰ, ਗੁਰੂ ਨਾਨਕ ਦੇ ਸਿਧਾਂਤ ਨੂੰ ਜਾਣਦੇ ਸੀ। ਹੁਣ ਜੇ ਤਾਂ ਹੋਵੇ ਕੋਈ ਅਣਜਾਣ ਜਿਹਾ ਬੰਦਾ, ਉਹ ਤਾਂ ਸੋਚੇਗਾ ਵੀ ਪਤਾ ਨਹੀਂ ਕਿੱਡੇ ਕੁ ਕਮਾਲ ਦੀ ਗੱਲ ਕਰਦਾ ਪਿਆ ਹੈ। ਅਤੇ ਜਿਨ੍ਹਾਂ ਨੂੰ ਪਹਿਲਾਂ ਹੀ ਪਤਾ ਸੀ ਵੀ ਭਾਈ ਇਹ ਗੱਲਾਂ ਬਹੁਤੀਆਂ ਸੱਚੀਆਂ ਨਹੀਂ ਨੇ, ਉਹ ਜਦੋਂ ਕਥਾ ਸਮਾਪਤ ਹੋਈ ਨਾ ਆਪਣੀ ਗੱਲ ਕਹਿ ਕੇ ਹਟ ਗਿਆ। ਅਤੇ ਉਹ ਸਿੱਖ ਜਿਹੜੇ ਨੇ ਉਹਨਾਂ ਦੇ ਵਿੱਚੋਂ ਲਗਭਗ 4 ਕੁ ਸਿੱਖ ਉੱਠਦੇ ਨੇ ਅਤੇ ਆ ਕੇ ਪੰਡਿਤ ਜੀ ਨੂੰ ਗੱਲ ਕਰ ਲੈਂਦੇ ਨੇ। ਕਵੀ ਸੰਤੋਖ ਸਿੰਘ ਲਿਖਦੇ ਨੇ ਵੀ ਉਹਨਾਂ ਦੇ ਵਿੱਚੋਂ ਪਹਿਲਾ ਸਿੱਖ ਉੱਠਿਆ ਅਤੇ ਉਹ ਕਹਿੰਦਾ ਵੀ ਪੰਡਿਤ ਜੀ ਨੇ ਇਹ ਕਿਹਾ ਵੀ 300 ਅਤੇ ਲਗਭਗ 60-65 ਦਿਨ ਦਾ ਸਮਾਂ ਲੱਗਦਾ ਹੈ, ਇਹ ਪੂਰੇ ਸਾਲ ਦਾ ਸਮਾਂ ਲੱਗਦਾ ਹੈ ਜਿਹੜਾ ਪ੍ਰਾਣੀ ਚੜ੍ਹਾਈ ਕਰ ਜਾਂਦਾ ਹੈ ਅਤੇ ਉਹਨੂੰ ਬੈਕੁੰਠ ਤੱਕ ਪਹੁੰਚਣ ਦੇ ਲਈ ਲਗਭਗ ਇੰਨਾ ਕੁ ਸਮਾਂ ਲੱਗਦਾ ਹੈ। ਔਰ ਇਸੇ ਕਰਕੇ ਮੈਂ ਬੇਨਤੀ ਕਰਦੇ ਹਾਂ, ਕਿਉਂਕਿ ਇਹ ਵੀ ਚਲੋ ਰੀਤਾਂ ਨੇ, ਕਈ ਵਿਚਾਰੇ ਉਹ ਸ਼ਮਸ਼ਾਨ ਘਾਟ ਦੇ ਵਿੱਚ ਦੀਵੇ ਜਗਾਉਣ ਤੁਰ ਪੈਂਦੇ ਨੇ ਵੀ ਉਹਨੂੰ ਕਿਤੇ ਰਸਤਾ ਨਾ ਭੁੱਲ ਜਾਵੇ, ਉਹਦੀ ਯਾਦ ਤੋਂ ਬਾਅਦ ਵੀ ਦੀਵੇ ਜਗਾਈ ਜਾਂਦੇ ਨੇ। ਅਤੇ ਉਹ ਕਹਿੰਦੇ ਨੇ ਵੀ ਜੇ ਗੁਰੂ ਨਾਨਕ ਸਾਹਿਬ ਦੀ ਬਰਕਤ ਹੋਵੇ, ਬਖਸ਼ਿਸ਼ ਹੋਵੇ, ਅਤੇ ਜਿਹੜਾ ਪੰਡਿਤ ਕਹਿੰਦਾ ਨਾ ਵੀ ਇਹਨੇ 360 ਦਿਨ ਲੱਗਣੇ ਨੇ, ਮੈਂ ਤਾਂ 4 ਪੈਰਾਂ ਦੇ ਵਿੱਚ ਹੀ ਉੱਥੇ ਜਾ ਸਕਦਾ। 4 ਪੈਰ ਦਾ ਮਤਲਬ ਹੈ ਵੀ ਲਗਭਗ 12 ਕੁ ਘੰਟੇ ਦਾ ਸਮਾਂ ਹੈ। ਤਾਂ ਗੱਲ ਸਮਝਾਉਣ ਦੀ ਸੀ। ਅਤੇ ਉਹਦੇ ਵਿੱਚੋਂ ਦੂਜਾ ਸਿੱਖ ਬੋਲਿਆ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਬਖਸ਼ਿਸ਼ ਕਰਨ, ਅਤੇ ਸਮਾਂ ਤਾਂ ਇਹਦੇ ਤੋਂ ਵੀ ਘੱਟ ਲੱਗਦਾ, ਜਿੱਥੇ ਤੁਸੀਂ 4 ਦੇ ਵਿੱਚ ਕਹਿੰਦੇ ਮੈਂ ਤਾਂ ਦੋਵਾਂ ਦੇ ਵਿੱਚ ਪਹੁੰਚ ਸਕਦਾ। ਅਤੇ ਤੀਸਰਾ ਕਹਿੰਦਾ ਵੀ ਦੋਵਾਂ ਦੀ ਵੀ ਕੀ ਗੱਲ ਹੈ, ਮਾਲਕ ਕਿਰਪਾ ਕਰੇ ਤਾਂ ਬੰਦਾ ਤਾਂ ਇੱਕ ਪੈਰ ਦੇ ਵਿੱਚ ਪਹੁੰਚ ਜਾਂਦਾ ਹੈ। ਹੁਣ ਉੱਥੇ ਗੱਲ ਇਹ ਨਹੀਂ ਸੀ ਵੀ 4 'ਚ ਪਹੁੰਚਣਾ, 2 'ਚ ਪਹੁੰਚਣਾ ਜਾਂ 1 ਦੇ ਵਿੱਚ ਪਹੁੰਚਣਾ, ਗੱਲ ਸਿਰਫ ਇਹ ਕਹਿਣ ਦੀ ਸੀ ਵੀ ਅਸਲ ਦੇ ਵਿੱਚ ਸਾਡਾ ਇਹਨਾਂ ਚੀਜ਼ਾਂ ਦੇ ਨਾਲ ਸੰਬੰਧ ਹੀ ਕੀ ਹੈ। ਜਦੋਂ ਅਸੀਂ ਚੜ੍ਹਾਈ ਹੀ ਕਰ ਗਏ ਹਾਂ ਤਾਂ ਕਿਸੇ ਨੂੰ ਕੀ ਪਤਾ ਹੈ ਕੌਣ ਕਿੱਥੇ ਚਲਾ ਗਿਆ ਅਤੇ ਕਿੱਥੇ ਜਾ ਕੇ ਉਹਦਾ ਵਾਸਾ ਹੋ ਗਿਆ, ਕਿੱਥੇ ਉਹਦੇ ਨਾਲ ਕੀ ਵਾਪਰਦਾ ਪਿਆ ਹੈ, ਸਾਨੂੰ ਉਹਦੇ ਬਾਰੇ ਕੀ ਪਤਾ, ਅਤੇ ਕਿੱਦਾਂ ਕਿਸੇ ਨੇ ਇਸ ਗੱਲ ਦਾ ਨਿਰਣਾ ਕਰ ਲਿਆ ਵੀ ਫਲਾਣਾ ਬੰਦਾ ਜਿਹੜਾ ਹੈ ਉਹ ਸਵਰਗ ਦੇ ਵਿੱਚ ਹੀ ਗਿਆ ਅਤੇ ਫਲਾਣਾ ਬੰਦਾ ਨਰਕ ਦੇ ਵਿੱਚ ਹੀ ਜਾ ਕੇ ਡਿੱਗਾ ਹੈ। ਅਤੇ ਜਦੋਂ ਇਹਨਾਂ ਚੀਜ਼ਾਂ ਦੇ ਬਾਰੇ ਕਿਸੇ ਦੇ ਕੋਲ ਕੋਈ ਸਬੂਤ ਨਹੀਂ ਤਾਂ ਫਿਰ ਕਿੱਦਾਂ ਬੰਦਾ ਬੋਲ ਸਕਦਾ ਇਹਨਾਂ ਗੱਲਾਂ ਨੂੰ। ਇਸ ਕਰਕੇ ਮਹਾਰਾਜ ਨੇ ਇਹ ਵਿਸ਼ੇ ਨਹੀਂ ਜ਼ਿਆਦਾ ਬੋਲੇ। ਤੁਸੀਂ ਗੁਰਬਾਣੀ ਪੜ੍ਹੋਗੇ ਨਾ ਅਤੇ ਮਹਾਰਾਜ ਜੀ ਦੇ ਬਾਣੀ ਦਾ ਸਹਿਜ ਪਾਠ ਕਰਨ ਵਾਲੇ ਜੇ ਸਤਿਗੁਰੂ ਇਹ ਤਾਂ ਬਹੁਤ ਥਾਵਾਂ ਦੇ ਉੱਤੇ ਬੋਲਦੇ ਨੇ ਵੀ ਰੱਬ ਦੇ ਘਰ ਦੇ ਵਿੱਚ ਤੁਹਾਡੀ ਇੱਜ਼ਤ ਹੋਵੇਗੀ, ਜੇ ਬਾਣੀ ਪੜ੍ਹੋਗੇ ਤਾਂ ਰੱਬ ਦੇ ਘਰ ਦੇ ਵਿੱਚ ਇੱਜ਼ਤ ਹੋਵੇਗੀ। ਮਹਾਰਾਜ ਨੇ ਇਹ ਨਹੀਂ ਕਿਤੇ ਕਿਹਾ ਵੀ ਤੁਸੀਂ ਬਾਣੀ ਪੜ੍ਹੋਗੇ ਤਾਂ ਤੁਹਾਨੂੰ ਸਵਰਗ ਮਿਲ ਜਾਵੇਗਾ, ਇੱਦਾਂ ਕਿਤੇ ਨਹੀਂ ਮਹਾਰਾਜ ਨੇ ਬੋਲਿਆ। ਹਾਂ, ਸਿਰਫ ਮੁਹਾਵਰੇ ਕਿਤੇ ਨਾ ਕਿਤੇ ਉਹਨਾਂ ਦੇ ਲਏ ਗਏ ਨੇ। ਅਤੇ ਉਹ ਪੰਡਿਤ ਜਿਹੜਾ ਹੈ ਉਹ ਗੁਰੂ ਹਰਗੋਬਿੰਦ ਸਾਹਿਬ ਨੂੰ ਕਹਿੰਦਾ, ਸੱਚੇ ਪਾਤਸ਼ਾਹ ਜੀ ਤੁਹਾਡੇ ਸਿੱਖ ਨਾ ਮੇਰਾ ਮਜ਼ਾਕ ਬਣਾਉਂਦੇ ਨੇ ਵੀ ਮੈਂ ਜਿਹੜੀਆਂ ਗੱਲਾਂ ਨੂੰ ਬੋਲਿਆ ਮੈਂ ਕਿਤੇ ਝੂਠ ਥੋੜ੍ਹਾ ਬੋਲਿਆ, ਆ ਜਿਹੜੀ ਗੱਲ ਮੈਂ ਬੋਲੀ ਹੈ ਕਿਤੇ ਝੂਠ ਥੋੜ੍ਹਾ ਹੈ, ਵੀ ਮੈਂ ਪੜ੍ਹਿਆ ਹੈ ਤਾਂ ਮੈਂ ਆਪ ਜੀ ਦੇ ਅੱਗੇ ਰੱਖ ਦਿੱਤਾ ਅਤੇ ਇਹ ਮੇਰਾ ਮਜ਼ਾਕ ਬਣਾਉਂਦੇ ਨੇ। ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਕਿਹਾ ਵੀ ਇਹ ਮਜ਼ਾਕ ਨਹੀਂ ਤੁਹਾਡਾ ਬਣਾ ਰਹੇ, ਤੁਸੀਂ ਤੁਹਾਨੂੰ ਅਸੀਂ ਦੱਸਦੇ ਹਾਂ ਵੀ ਅਸਲ ਦੇ ਵਿੱਚ ਇਹ ਗੱਲ ਕਿਹੜੀ ਕਰਦੇ ਪਏ ਨੇ। ਵੈਸੇ ਸਿੱਖ ਵੀ ਇੰਨੇ ਸਮਝਦਾਰ ਹੋਣੇ ਚਾਹੀਦੇ ਸੀ, ਮਹਾਰਾਜ ਬਖਸ਼ ਲਵੇ ਵੀ ਕੋਈ ਸਾਨੂੰ ਵਹਿਮ ਦੇ ਵਿੱਚ ਪਾਉਣਾ ਚਾਹਵੇ ਤਾਂ ਅਸੀਂ ਆਪ ਕਹੀਏ ਵੀ ਨਹੀਂ ਸਾਨੂੰ ਇਸ ਗੱਲ ਦਾ ਵਹਿਮ ਨਹੀਂ ਤਾਂ ਸਾਡੇ ਹਾਲਾਤ ਇੱਦਾਂ ਦੇ ਨੇ ਵੀ ਕੋਈ ਸਾਨੂੰ ਵਹਿਮ ਦੇ ਵਿੱਚ ਪਾਉਂਦਾ ਸੀ ਪਹਿਲਾਂ ਹੀ ਤਿਆਰ ਹੋ ਕੇ ਬੈਠੇ ਹਾਂ ਵੀ ਹਾਂ ਵਾਕਿਆ ਹੀ ਤੁਸੀਂ ਕਹਿ ਰਹੇ ਅਤੇ ਤੁਸੀਂ ਠੀਕ ਹੀ ਕਹਿ ਰਹੇ ਹੋਵੋਗੇ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਭਾਈ ਗੁਰਦਾਸ ਸਾਹਿਬ ਨੂੰ ਕਿਹਾ ਵੀ ਇਹਨਾਂ ਨੂੰ ਸਮਝਾਓ। ਭਾਈ ਗੁਰਦਾਸ ਸਾਹਿਬ ਨੇ ਗੱਲ ਕੀਤੀ ਵੀ ਭਾਈ ਅਸਲ ਦੇ ਵਿੱਚ ਜਿਹੜੇ ਲੋਕ ਲਾਜ ਦੇ ਵਿੱਚ ਜੀਂਦੇ ਨੇ ਨਾ ਵੀ ਜਿੱਦਾਂ ਬਾਕੀਆਂ ਨੇ ਕੀਤਾ ਹੈ ਅਸੀਂ ਵੀ ਉੱਦਾਂ ਹੀ ਕਰਨਾ ਹੈ, ਜੋ ਬਾਕੀ ਕੰਮ ਕਰਦੇ ਨੇ ਅਸੀਂ ਵੀ ਉੱਦਾਂ ਹੀ ਕੰਮ ਕਰਨਾ, ਇਹ ਸਾਰੀਆਂ ਕਥਾ ਕਹਾਣੀਆਂ ਉਹਨਾਂ ਲੋਕਾਂ ਦੇ ਲਈ ਨੇ ਵੀ ਭਾਈ 360 ਦਿਨਾਂ ਬਾਅਦ ਬੰਦਾ ਉੱਥੇ ਪਹੁੰਚਦਾ, ਉਹਦੀ ਯਾਦ ਦੇ ਵਿੱਚ ਇੱਦਾਂ ਦੀਵਾ ਜਗਾਓ, ਇਹ ਸਵਰਗ ਦੇ ਵਿੱਚ ਪਹੁੰਚਿਆ ਕਿ ਨਰਕ ਦੇ ਵਿੱਚ ਪਹੁੰਚਿਆ। ਉਹ ਸਾਰੀਆਂ ਉਹਨਾਂ ਲੋਕਾਂ ਦੀਆਂ ਸੋਚਾਂ ਨੇ ਜਿਨ੍ਹਾਂ ਨੇ ਕਦੀ ਬਾਣੀ ਨੂੰ ਸਮਝਿਆ ਨਹੀਂ ਅਤੇ ਬਾਣੀ ਨੂੰ ਪੜ੍ਹਿਆ ਨਹੀਂ ਹੈ। ਭਾਈ ਜਿਨ੍ਹਾਂ ਨੇ ਬਾਣੀ ਨੂੰ ਪੜ੍ਹ ਲਿਆ ਹੈ ਉਹਨਾਂ ਲਈ ਨਰਕ ਸਵਰਗ ਵਾਲੀ ਖੇਡ ਹੀ ਖਤਮ ਹੋ ਚੁੱਕੀ ਹੈ, ਉਹਨਾਂ ਨੂੰ ਇਹਨਾਂ ਦੇ ਨਾਲ ਮਤਲਬ ਹੀ ਨਹੀਂ ਹੈ ਕੋਈ। ਪੰਡਿਤ ਨਿਤਿਆਨੰਦ ਜਿਹੜਾ ਹੈ ਨਾ ਉਹ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਸਿੱਖ ਬਣਿਆ ਹੈ ਉਸ ਵੇਲੇ, ਇਸ ਗੱਲ ਨੂੰ ਸੁਣ ਕੇ ਇਹਦਾ ਭਾਵ ਕੀ ਹੈ। ਬਾਬਾ ਕਬੀਰ ਕਹਿੰਦੇ ਵੀ ਮੈਂ ਸਵਰਗ ਅਤੇ ਨਰਕ ਦੋਵਾਂ ਤੋਂ ਹੀ ਬਚ ਗਿਆ। ਹੁਣ ਬੰਦਾ ਆਮ ਸੋਚ ਦੇ ਵਿੱਚ ਇਸ ਗੱਲ ਨੂੰ ਸੋਚੇ ਵੀ ਚਲੋ ਸਵਰਗ ਤਾਂ ਨਹੀਂ ਸੀ ਛੱਡਣਾ ਚਾਹੀਦਾ, ਨਰਕ ਤੋਂ ਤਾਂ ਸਾਰੇ ਬਚਣ ਨੂੰ ਕੋਸ਼ਿਸ਼ ਕਰਦੇ ਨੇ, ਪਰ ਇੱਕ ਬੜਾ ਵੱਡਾ ਖਿਆਲ ਹੈ ਸਾਡੇ ਦੇਸ਼ ਦੇ ਵਿੱਚ, ਬੰਦੇ ਨੂੰ ਧਾਰਮਿਕ ਇਸ ਕਰਕੇ ਬਣਾਇਆ ਜਾਂਦਾ ਹੈ ਵੀ ਭਾਈ ਪਾਠ ਕਰ ਲਿਆ ਕਰ ਨਹੀਂ ਤਾਂ ਤੂੰ ਨਰਕਾਂ 'ਚ ਡਿੱਗੇਗਾ, ਪਾਠ ਕਰ ਲਿਆ ਕਰ ਤਾਂ ਤੈਨੂੰ ਸਵਰਗ ਮਿਲੇਗਾ।
ਇਹ ਮਨ ਦੇ ਵਿੱਚ ਇੱਕ ਗੱਲ ਵਾੜ ਦਿੱਤੀ ਜਾਣੀ ਵੀ ਨਹੀਂ ਪਾਠ ਨਹੀਂ ਕੀਤਾ ਤਾਂ ਤੁਹਾਡੇ ਲਈ ਨਰਕ ਹੈ, ਪਾਠ ਕੀਤਾ ਤਾਂ ਤੁਹਾਡੇ ਲਈ ਸਵਰਗ ਹੈ। ਇਹ ਫਿਰ ਪਾਠ ਥੋੜ੍ਹਾ ਹੋ ਰਿਹਾ, ਇਹ ਤਾਂ ਸਵਰਗ ਅਤੇ ਨਰਕ ਦਾ ਡਰ ਬੰਦੇ ਦੇ ਅੰਦਰ ਆ ਰਿਹਾ ਹੈ ਬਸ। ਇਹ ਤਾਂ ਡਰ ਭਗਤੀ ਕਰਾ ਰਿਹਾ ਹੈ, ਅਤੇ ਜੇ ਡਰ ਭਗਤੀ ਕਰਾ ਰਿਹਾ ਹੈ ਫਿਰ ਡਰ ਵੱਡਾ ਹੈ ਅਤੇ ਭਗਤੀ ਛੋਟੀ ਹੈ। ਅਤੇ ਜੇ ਮਨ ਦੇ ਵਿੱਚ ਸਵਰਗ ਦੀ ਲਾਲਸਾ ਹੈ ਅਤੇ ਨਰਕ ਦਾ ਡਰ ਹੈ ਫਿਰ ਸਵਰਗ ਨਰਕ ਰੱਬ ਨਾਲੋਂ ਵੀ ਵੱਡੇ ਨੇ। ਗਲਤੀ ਇਹ ਸੀ ਵੀ ਅਸੀਂ ਕਹਿੰਦੇ ਹਾਂ ਜੀ ਰੱਬ ਦਾ ਡਰ ਹੋਣਾ ਚਾਹੀਦਾ, ਅਤੇ ਜੇ ਰੱਬ ਦਾ ਡਰ ਹੈ ਤਾਂ ਫਿਰ ਕਿਹੜਾ ਨਰਕ ਅਤੇ ਕਿਹੜਾ ਸਵਰਗ। ਪਰ ਜੇ ਮਨ ਦੇ ਵਿੱਚ ਇੱਛਾ ਆ ਵੀ ਹਾਏ ਕਿਤੇ ਨਰਕਾਂ 'ਚ ਨਾ ਡਿੱਗ ਪਵਾਂ, ਸਵਰਗ ਮਿਲ ਜਾਵੇ, ਇਹਦਾ ਮਤਲਬ ਹੈ ਫਿਰ ਭਗਤੀ ਦੇ ਨਾਲੋਂ ਸਵਰਗ ਨਰਕ ਮੈਨੂੰ ਜ਼ਿਆਦਾ ਵੱਡੇ ਲੱਗਦੇ ਪਏ ਨੇ। ਬਾਬਾ ਕਬੀਰ ਕਹਿੰਦੇ ਨੇ, ਗੁਰੂ ਨੇ ਇੰਨੀ ਕਿਰਪਾ ਕੀਤੀ, ਗੁਰੂ ਨੇ ਇੰਨੀ ਮੱਤ ਦਿੱਤੀ, ਮੇਰੀ ਸੁਰਤ ਦੇ ਵਿੱਚ ਇਹ ਹੈ ਹੀ ਨਹੀਂ ਹੈ ਵੀ ਮੈਂ ਸਵਰਗ ਦੇ ਵਿੱਚ ਡਿੱਗਣਾ ਜਾ ਕੇ ਕਿ ਮੈਂ ਨਰਕ ਦੇ ਵਿੱਚ ਡਿੱਗਣਾ। ਆਪ ਜੀ ਦੇ ਅੱਗੇ ਬੇਨਤੀ ਕਰਦੇ ਵਾਂ, ਹੁਣ ਤਾਂ ਲੋਕਾਂ ਦਾ ਕਿਉਂਕਿ ਸੁਭਾਅ ਜਿਹਾ ਘੱਟ ਗਿਆ ਨਾ, ਬਹੁਤਾ ਨਹੀਂ ਸੋਚਦੇ ਇਹਨਾਂ ਗੱਲਾਂ ਨੂੰ। ਔਰ ਬਾਬਾ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਕੱਲ੍ਹ ਇੱਕ ਸ਼ਬਦ ਹੁਕਮ ਦੇ ਵਿੱਚ ਪੜ੍ਹਿਆ ਸੀ, ਦਾਤਾਰ ਕਹਿੰਦੇ ਨੇ, ਮਨ ਕਾਮਨਾ ਤੀਰਥ ਜਾਏ ਬੱਸਿਓ ਸਿਰ ਕਰਵੱਤ ਤਰਾਏ। ਬੰਦਿਆਂ ਨੇ ਇੱਦਾਂ ਇੱਦਾਂ ਕੀਤਾ ਵੀ ਥਾਂ ਲੱਭ ਲਏ, ਵੀ ਬੰਦਾ ਇੱਥੇ ਜਾ ਕੇ ਚੜ੍ਹਾਈ ਕਰੇ ਨਾ, ਵੀ ਥਾਵਾਂ ਲੱਭ ਲਈਆਂ ਸਾਡੇ ਦੇਸ਼ ਦੇ ਵਿੱਚ, ਵੀ ਜੇ ਬੰਦਾ ਬਨਾਰਸ ਦੇ ਵਿੱਚ ਜਾ ਕੇ ਮਰਦਾ ਹੈ ਉੱਥੇ ਮੌਤ ਆਵੇ ਤਾਂ ਬੰਦੇ ਨੂੰ ਕਹਿੰਦੇ ਸੀ ਸਵਰਗ ਮਿਲ ਜਾਂਦਾ। ਇਹ ਬੜਾ ਚਿਰ ਪ੍ਰਚਲਿਤ ਰਿਹਾ। ਅਤੇ ਉਹਦੇ ਲਾਗੇ ਹੀ ਇੱਕ ਥਾਂ ਹੈ ਜਿਹਨੂੰ ਮਗਹਰ ਦੀ ਧਰਤੀ ਕਿਹਾ ਜਾਂਦਾ ਹੈ, ਅਤੇ ਉਹਦੇ ਬਾਰੇ ਖਿਆਲ ਪ੍ਰਚਲਿਤ ਕਰ ਦਿੱਤਾ ਵੀ ਜਿਹੜਾ ਬੰਦਾ ਇੱਥੇ ਮਰਦਾ ਹੈ ਨਾ ਉਹ ਬੰਦਾ ਕੀ ਹੁੰਦਾ ਜੀ, ਉਹ ਗਧੇ ਦੀ ਜੂਨ ਦੇ ਵਿੱਚ ਪੈ ਜਾਂਦਾ। ਇਹ ਉਹਨਾਂ ਨੇ ਖਿਆਲ ਪ੍ਰਚਲਿਤ ਕੀਤਾ ਸੀ। ਅਤੇ ਲੋਕ ਪਤਾ ਕੀ ਕਰਦੇ ਹੁੰਦੇ ਸੀ, ਲੋਕਾਂ ਨੇ ਆਉਣਾ, ਆਉਣ ਤੋਂ ਪਹਿਲਾਂ ਹੀ, ਹੁਣ ਵੀ ਲੋਕ ਜਿਹੜੇ ਕਈ ਨੇ ਨਾ ਉੱਥੇ ਉਹ ਜਿਹੜੇ ਕਮਰੇ ਬਣੇ ਨੇ ਕਿਰਾਏ ਦੇ ਉੱਤੇ ਬੁੱਕ ਕਰ ਲੈਂਦੇ ਨੇ, ਮੰਥਲੀ ਉਹਨਾਂ ਦਾ ਕਿਰਾਇਆ ਜਾਂਦਾ ਹੈ ਵੀ ਸਾਡੇ ਨਾਂ ਦੇ ਉੱਤੇ ਕਮਰਾ ਤੁਸੀਂ ਬੁੱਕ ਕਰ ਦਿਉ, ਸਫਾਈ ਵਾਲਾ ਕਰਮਚਾਰੀ ਉੱਥੇ ਸਫਾਈ ਕਰੇਗਾ, ਉਹ ਮੰਥਲੀ ਉਹਦਾ ਖਰਚਾ ਦਿੰਦੇ ਪਏ ਨੇ। ਇੱਕ ਖਿਆਲ ਹੈ ਵੀ ਸਾਡਾ ਕਮਰਾ ਉੱਥੇ ਬੁੱਕ ਹੋਇਆ ਪਿਆ ਹੈ, ਹੁਣ ਵੀ ਇਹ ਚੱਲਦਾ ਪਿਆ ਹੈ ਕਿਤੇ ਨਾ ਕਿਤੇ, ਭਾਵੇਂ ਘੱਟ ਗਿਆ ਅੱਗੇ ਨਾਲੋਂ। ਅਤੇ ਉਹਨਾਂ ਨੇ ਉੱਥੇ ਜਾਣਾ ਵੀ ਜੀ ਪ੍ਰਚਲਿਤ, ਅਤੇ ਗੱਲ ਇਹ ਹੈ ਵੀ ਜਿਹੜਾ ਉੱਥੇ ਮਰਦਾ ਹੈ ਉਹ ਸਵਰਗ ਦੇ ਵਿੱਚ ਜਾਂਦਾ, ਇਸ ਕਰਕੇ ਸਾਨੂੰ ਤਾਂ ਸਵਰਗ ਚਾਹੀਦਾ। ਕਈਆਂ ਨੇ ਜਾਣਾ ਅਤੇ ਉੱਥੇ ਜਾ ਕੇ ਪੱਕੇ ਡੇਰੇ ਲਾ ਕੇ ਬੈਠ ਜਾਣਾ, ਅਤੇ ਇੱਦਾਂ ਵੀ ਕਰਵਾਉਣਾ ਜਿਉਂਦੇ ਜੀ ਆਪਣੇ ਆਪ ਨੂੰ ਚਰਵਾ ਲੈਣਾ ਵੀ ਇੱਥੇ ਹੀ ਮਰੇ ਹਾਂ, ਅਤੇ ਇਸ ਕਰਕੇ ਸਾਡੇ ਲਈ ਬੜੀ ਵਧੀਆ ਗੱਲ ਹੋ ਜਾਵੇ। ਮਹਾਰਾਜ ਕਹਿੰਦੇ ਨੇ, ਭਾਈ ਮਨ ਕੀ ਮੈਲ ਨਾ ਉਤਰੈ ਇਹ ਵਿਦ ਜੇ ਲੱਖ ਯਤਨ ਕਰਾਏ। ਜੇ ਬੰਦਾ ਇਹੋ ਜਿਹੇ ਲੱਖਾਂ ਯਤਨ ਵੀ ਕਰਦਾ ਰਹੇ ਨਾ ਵੀ ਇੱਕ ਥਾਂ ਦੇ ਉੱਤੇ ਬੈਠੇਗਾ ਅਤੇ ਉੱਥੇ ਬੰਦੇ ਨੂੰ ਸਵਰਗ ਮਿਲੇਗਾ, ਮਹਾਰਾਜ ਕਹਿੰਦੇ ਨਹੀਂ, ਇੱਦਾਂ ਕੁਝ ਨਹੀਂ ਹੁੰਦਾ। ਇੱਦਾਂ ਮਨ ਦੀ ਮੈਲ ਨਹੀਂ ਉਤਰਦੀ ਭਾਵੇਂ ਲੱਖਾਂ ਕੋਸ਼ਿਸ਼ਾਂ ਕਰ ਲਵੇ। ਮੁੱਖ ਗੱਲ ਇਹ ਸੀ, ਤੁਸੀਂ ਖੁਦ ਆਪਣੇ ਚਿੰਤਨ ਦੇ ਵਿੱਚ ਇਸ ਗੱਲ ਨੂੰ ਸੋਚ ਕੇ ਵੇਖਣਾ, ਅਸੀਂ ਜਦੋਂ ਪਾਠ ਕਰਦੇ ਹਾਂ ਨਾ ਤਾਂ ਸਾਡੇ ਪਾਠ ਦੇ ਵਿੱਚ ਕਿਤੇ ਨਾ ਕਿਤੇ ਇੱਕ ਭਾਵਨਾ ਤਾਂ ਇਹੋ ਹੀ ਹੈ ਨਾ ਵੀ ਵਾਹਿਗੁਰੂ ਸਾਨੂੰ ਤੰਦਰੁਸਤੀ ਦੇਵੇ, ਵਾਹਿਗੁਰੂ ਸਾਡੇ ਘਰ ਦੇ ਵਿੱਚ ਸੁੱਖ ਲੈ ਕੇ ਆਵੇ। ਕਿਤੇ ਨਾ ਕਿਤੇ ਤਾਂ ਭਾਵਨਾ ਇਹ ਹੈ ਵੀ ਸਾਡਾ ਕਾਰੋਬਾਰ ਚੰਗਾ ਚੱਲੇ, ਅਜੇ ਤਾਂ ਅਸੀਂ ਨਰਕ ਸਵਰਗ ਦੇ ਬਾਰੇ ਬਹੁਤਾ ਸੋਚਿਆ ਵੀ ਨਹੀਂ। ਕਿਉਂ? ਕਿਉਂਕਿ ਸਾਨੂੰ ਅਸਲ ਦੇ ਵਿੱਚ ਕਲਚਰ ਦੇ ਵਿੱਚ ਇਹ ਗੱਲਾਂ ਮਣੀਆਂ ਹੀ ਨਹੀਂ, ਅਤੇ ਜੇ ਸਾਡੇ ਦਿਮਾਗ ਦੇ ਵਿੱਚ ਇਹ ਗੱਲ ਵਾੜ ਦਿੱਤੀ ਜਾਂਦੀ ਵੀ ਪਾਠ ਦਾ ਮਤਲਬ ਹੈ ਸਵਰਗ ਅਤੇ ਪਾਠ ਨਾ ਕਰਨ ਦਾ ਮਤਲਬ ਹੈ ਨਰਕ, ਤਾਂ ਲੋਕਾਂ ਨੂੰ ਡਰਾਈ ਜਾਣਾ ਸੀ, ਤਾਂ ਮੈਂ ਬੇਨਤੀ ਕਰਦਾ ਹਾਂ ਫਿਰ ਉਹ ਰੱਬ ਦਾ ਪਾਠ ਨਹੀਂ ਹੁੰਦਾ, ਫਿਰ ਉਹ ਡਰ ਦਾ ਪਾਠ ਹੁੰਦਾ ਹੈ ਜੋ ਮਰਜ਼ੀ ਕਰੀ ਜਾਵੇ। ਜੇ ਡਰ ਕੇ ਹੀ ਕਿਸੇ ਦੇ ਕੋਲੋਂ ਭਗਤੀ ਕਰਾਉਣੀ ਹੈ ਤਾਂ ਉਹ ਭਗਤੀ ਕਾਹਦੀ ਹੋਈ। ਇਹ ਬੜੇ ਉੱਚੇ ਲੈਵਲ ਦੀਆਂ ਗੱਲਾਂ ਨੇ, ਛੋਟਿਆਂ ਨੂੰ ਤਾਂ ਡਰਾ ਕੇ ਬੜਾ ਕੁਝ ਕਰ ਦਿੱਤਾ ਜਾਂਦਾ ਹੈ। ਕਿਸੇ ਛੋਟੇ ਬੱਚੇ ਨੂੰ ਡਰਾਇਆ ਜਾ ਸਕਦਾ ਹੈ, ਕੋਈ ਸਕੂਲ ਪੜ੍ਹਦਾ ਹੈ ਉਹਨੂੰ ਡਰਾਇਆ ਜਾ ਸਕਦਾ ਹੈ, ਅਤੇ ਜਿਹੜਾ ਚੰਗਾ ਭਲਾ ਸਮਝਦਾਰ ਬੰਦਾ ਹੈ ਕਿ ਉਹਨੂੰ ਵੀ ਡਰਾਉਣਾ ਹੀ ਪੈਣਾ ਹੈ, ਉਹਨੂੰ ਤਾਂ ਸਮਝ ਆਉਣੀ ਚਾਹੀਦੀ ਹੈ ਵੀ ਗੱਲ ਅਸਲ ਦੇ ਵਿੱਚ ਹੈ ਕੀ ਹੈ। ਇਸ ਕਰਕੇ ਮਹਾਰਾਜ ਕਹਿੰਦੇ ਨੇ ਵੀ ਭਾਈ ਮੈਨੂੰ ਸਵਰਗ ਨਰਕ ਦੀ ਖੇਡ ਨਹੀਂ ਚੰਗੀ ਲੱਗਦੀ, ਮੈਨੂੰ ਸਵਰਗ ਨਰਕ ਦੇ ਨਾਲ ਮਤਲਬ ਨਹੀਂ ਹੈ। ਇੱਕ ਬਚਨ ਬਾਬਾ ਕਬੀਰ ਸਾਹਿਬ ਜੀ ਦਾ ਹੀ ਹੈ, ਉਹ ਕਹਿੰਦੇ ਨੇ, ਬੜੇ ਕਮਾਲ ਦਾ ਬਚਨ ਹੈ, ਕਹਿੰਦੇ ਕਿ ਜੋ ਜਨ ਪਰਮਿਤ ਪਰ ਮਨ ਜਾਣਾ ਬਾਤਨ ਹੀ ਬੈਕੁੰਠ ਸਮਾਨਾ। ਤੁਸੀਂ ਕਿਤੇ ਨਾ ਸੁਣਦੇ ਹੋਵੋਗੇ, ਖਾਸ ਕਰਕੇ ਜਿਹੜੇ ਸਾਡੇ ਸੋਸ਼ਲ ਨੈਟਵਰਕ ਨੇ ਜਾਂ ਕਈਆਂ ਬੰਦਿਆਂ ਦੀਆਂ ਗੱਲਾਂ ਸੁਣਦੇ ਹਾਂ ਅਸੀਂ ਵੀ ਜੀ ਇਹ ਫਲਾਣਾ ਬੰਦਾ ਜਿਉਂਦਿਆਂ ਹੋ ਕੇ ਪਹਿਲਾਂ ਚੜ੍ਹਾਈ ਕਰ ਗਿਆ ਸੀ, ਇਹ ਵਾਪਸ ਆ ਗਿਆ, ਉਹਨੇ ਸਾਰੀਆਂ ਗੱਲਾਂ ਦੱਸੀਆਂ। ਔਰ ਲੋਕ ਬੜੇ ਧਿਆਨ ਦੇ ਨਾਲ ਸੁਣਦੇ ਨੇ ਵੀ ਬੰਦਾ ਮਰ ਕੇ ਜਿਉਂਦਾ ਹੋ ਗਿਆ ਅਤੇ ਪਤਾ ਨਹੀਂ ਕਿੱਡੀਆਂ ਕੁ ਵਧੀਆ ਗੱਲਾਂ ਦੱਸਦਾ ਪਿਆ ਹੈ। ਗੁਰੂ ਨਾਨਕ ਸਾਹਿਬ ਇਹਨਾਂ ਗੱਲਾਂ ਦੇ ਨਾਲ ਸਹਿਮਤ ਨਹੀਂ ਨੇ। ਜਿਹੜਾ ਚੜ੍ਹਾਈ ਕਰ ਗਿਆ ਵਾਪਸ ਕਿੱਦਾਂ ਆ ਸਕਦਾ ਹੈ? ਇਹਦਾ ਮਤਲਬ ਹੈ ਉਹ ਚੜ੍ਹਾਈ ਨਹੀਂ ਸੀ ਕੀਤਾ ਅਜੇ, ਅਤੇ ਜੇ ਕੁਝ ਦੱਸਦਾ ਪਿਆ ਹੈ ਤਾਂ ਜਾਂ ਤਾਂ ਮਾਫ ਕਰਨਾ, ਅਸੀਂ ਉੱਥੇ ਪਹੁੰਚੇ ਨਹੀਂ ਅਤੇ ਇਸ ਕਰਕੇ ਸਾਨੂੰ ਯਕੀਨ ਵੀ ਨਹੀਂ। ਪਰ ਮੈਂ ਇਹ ਵੀ ਗੱਲ ਕਹਿ ਦੇਵਾਂ, ਬਹੁਤੀ ਵਾਰ ਬਹੁਤੇ ਬੰਦੇ ਝੂਠ ਹੀ ਬੋਲ ਜਾਂਦੇ ਨੇ ਇਸ ਗੱਲ ਦੇ ਉੱਤੇ, ਕਿਉਂਕਿ ਲੋਕਾਂ ਨੂੰ ਹੁੰਦਾ ਵੀ ਮੇਰੀ ਗੱਲ ਸੁਣੋ, ਮੈਂ ਉੱਥੋਂ ਹੋ ਕੇ ਮੁੜਿਆ, ਲੋਕ ਕਿਹੜੇ ਉੱਥੇ ਗਏ ਨੇ।
ਜਿਹੜਾ ਮੇਰੇ ਵਰਗਾ ਚਲੋ ਹੁਣ ਤਾਂ ਅਸੀਂ ਦਿੱਲੀ ਆ ਕੇ ਬੈਠ ਗਏ ਅਤੇ ਜਿਹੜੇ ਕਦੀ ਜ਼ਿੰਦਗੀ 'ਚ ਦਿੱਲੀ ਆਏ ਨਹੀਂ ਉੱਥੇ ਬੈਠ ਕੇ ਦਿੱਲੀ ਸੋਚ ਜਾਣ ਵੀ ਦਿੱਲੀ ਕਿੱਦਾਂ ਦੀ ਹੈ, ਉਹਨਾਂ ਨੂੰ ਜਿਹੜਾ ਮਰਜ਼ੀ ਦੱਸੀ ਜਾਵੇ ਵੀ ਦਿੱਲੀ ਇੱਦਾਂ ਦੀ, ਉਹਨਾਂ 'ਤੇ ਮੰਨ ਹੀ ਲੈਣਾ। ਜਿਹੜਾ ਇੱਥੇ ਆ ਕੇ ਬੈਠਾ ਉਹਨੂੰ ਪਤਾ ਵੀ ਇਹ ਹੈ ਕਿੱਦਾਂ ਦੀ ਹੈ। ਬਸ ਇੰਨਾ ਕੁ ਫਰਕ ਹੁੰਦਾ, ਜਿੰਨੇ ਸੁਣਾਈ ਜਾਣੀਆਂ ਲੋਕਾਂ ਨੇ ਅੱਗੇ ਸੁਣੀ ਜਾਣੀਆਂ ਅਤੇ ਫਿਰ ਵੇਖੋ ਵਾਹਿਗੁਰੂ ਵਾਹਿਗੁਰੂ ਵੀ ਕਿੱਡੇ ਜ਼ੋਰ ਨਾਲ ਕਹਿ ਦਿੰਦੇ ਵੀ ਜੋ ਕਹਿ ਰਿਹਾ ਸੱਚ ਹੀ ਕਹਿ ਰਿਹਾ ਹੋਣਾ, ਇਹ ਤਾਂ ਕਿਸੇ ਨੂੰ ਪਤਾ ਵੀ ਨਹੀਂ ਵੀ ਸੱਚ ਕਹਿ ਰਿਹਾ ਕਿ ਕੀ ਕਹਿ ਰਿਹਾ। ਅਤੇ ਇੱਦਾਂ ਦੀਆਂ ਗੱਲਾਂ ਤੁਸੀਂ ਪੜ੍ਹਦੇ ਹੋਵੋਗੇ, ਸੁਣਦੇ ਵੀ ਹੋਵੋਗੇ, ਕਿੰਨਾ ਕੁਝ ਸਾਡੇ ਸਾਹਮਣੇ ਆਉਂਦਾ ਜੀ। ਇਹਨੇ ਦੱਸਿਆ ਵੀ ਮਰਨ ਤੋਂ ਬਾਅਦ ਕੀ ਹੁੰਦਾ। ਗੁਰੂ ਨਾਨਕ ਸਾਹਿਬ ਕਹਿੰਦੇ ਨਾਨਕ ਕੇਵ ਨਾ ਜਾਪੀ ਕਿੱਥੇ ਜਾਏ ਸਮਾਹੇ, ਕਿਸੇ ਨੂੰ ਨਹੀਂ ਪਤਾ ਬੰਦਾ ਕਿੱਥੇ ਚਲਾ ਜਾਂਦਾ। ਅਤੇ ਇੱਥੇ ਦਾਅਵੇ ਕਰਦੇ ਪਏ ਨੇ ਸਾਨੂੰ ਪਤਾ ਵੀ ਬੰਦਾ ਕਿੱਥੇ ਚਲਾ ਜਾਂਦਾ। ਅਤੇ ਉਹਦੇ ਵਿੱਚ ਗੱਲ ਕਹਿੰਦੇ ਨੇ ਜਿਹੜੇ ਬੰਦੇ ਇਹ ਕਹਿੰਦੇ ਨੇ ਨਾ ਜੋ ਜਨ ਪਰਮਿਤ ਪਰ ਮਨ ਜਨ, ਜਿਹੜਾ ਰੱਬ ਮਿਣਤੀ ਤੋਂ ਪਰੇ ਹੈ, ਜਿਹੜਾ ਮਨ ਰੱਬ ਮਨ ਤੋਂ ਪਰੇ ਹੈ ਨਾ, ਅਤੇ ਉਹਦੇ ਬਾਰੇ ਕਹਿੰਦੇ ਨੇ ਵੀ ਸਾਨੂੰ ਸਾਰਾ ਕੁਝ ਹੀ ਪਤਾ ਹੈ। ਬੰਦੇ ਦਾਅਵੇ ਬੜੀ ਜਲਦੀ ਕਰ ਦਿੰਦੇ ਨੇ। ਅਤੇ ਮਰਦ ਕਹਿੰਦੇ ਨੇ ਬਾਤਨ ਹੀ ਬੈਕੁੰਠ ਸਮਾਨਾ, ਉਹ ਤਾਂ ਗੱਲੀ ਬਾਤੀ ਸਵਰਗ ਦੇ ਵਿੱਚ ਵੱਜੇ ਪਏ ਨੇ ਵੀ ਹਾਂ, ਗੱਲੀ ਬਾਤੀ ਸਵਰਗ ਦੇ ਵਿੱਚ ਵੜੇ ਪਏ ਨੇ ਵੀ ਹਾਂ, ਬਸ ਸਾਨੂੰ ਪਤਾ ਵੀ ਸਵਰਗ ਕੀ ਹੈ, ਸਾਨੂੰ ਪਤਾ ਵੀ ਨਿਰਕ ਕੀ ਹੈ। ਅਤੇ ਉਹ ਕੀ ਕਹਿੰਦੇ ਨੇ, ਜਾਨ ਜਾਨ ਸਭ ਕਹਿ ਤਹਾ ਹੀ, ਨਾ ਜਾਨਾ ਬੈਕੁੰਠ ਕਹਾ ਹੀ। ਮਨ ਦੇ ਵਿੱਚ ਸਾਰਿਆਂ ਦੇ ਹੀ ਲਾਲਸਾ ਇਹ ਹੈ ਵੀ ਭਾਈ ਸਵਰਗ ਦੇ ਵਿੱਚ ਜਾਣਾ ਹੈ, ਸਵਰਗ ਦੇ ਵਿੱਚ ਜਾਣਾ ਹੈ। ਪਤਾ ਹੈ ਕਿਸੇ ਨੂੰ ਵੀ ਨਹੀਂ ਵੀ ਸਵਰਗ ਹੈ ਕੀ ਹੈ। ਨਾ ਜਾਨਾ ਬੈਕੁੰਠ ਕਹਾ ਹੀ, ਜਾਨ ਜਾਨ ਸਭ ਕਹਿ ਤਹਾਂ ਹੀ, ਸਾਰੇ ਕਹਿੰਦੇ ਨੇ ਵੀ ਉੱਧਰ ਚਲੇ ਜਾਣਾ, ਪਰ ਕਿਸੇ ਨੂੰ ਨਹੀਂ ਪਤਾ ਵੀ ਸਵਰਗ ਹੈ ਕੀ ਹੈ, ਨਰਕ ਹੈ ਕੀ ਹੈ, ਕਿਸੇ ਨੂੰ ਨਹੀਂ ਪਤਾ। ਔਰ ਪਤਾ ਹੈ ਵੀ ਕਿਹਨੂੰ ਹੈ, ਕੋਈ ਇਸ ਗੱਲ ਦੇ ਬਾਰੇ ਦਾਅਵਾ ਕਰ ਦੇਵੇ। ਅਤੇ ਉੱਥੇ ਮਰਦ ਕੀ ਫਿਰ ਅਗਲੀ ਗੱਲ ਕਰਦੇ ਨੇ, ਉਹ ਭਾਈ ਕਹਿਣ ਕਹਾਵਨ ਨਹ ਪਤੀਆਈ ਹੈ, ਤਉ ਮਨ ਮਾਨੈ ਜਾਤੇ ਹਉਮੈ ਜਈ ਹੈ। ਉਹ ਐਵੇਂ ਮੂੰਹ ਜ਼ਬਾਨੀ ਗੱਲਾਂ ਕਿਸੇ ਨੂੰ ਕਰ ਦੇਣੀਆਂ ਵੀ ਇਹ ਤਾਂ ਬੰਦਾ ਸਵਰਗ ਦੇ ਵਿੱਚ ਹੀ ਗਿਆ ਹੋਣਾ, ਜਿਹਦੀ ਮੇਰੇ ਨਾਲ ਬਣਦੀ ਉਹਨੂੰ ਸਵਰਗ ਦੀ ਟਿਕਟ ਦੇ ਦਿੱਤੀ, ਸਵਰਗ ਦਾ ਸਰਟੀਫਿਕੇਟ ਦੇ ਦਿੱਤਾ, ਜਿਹੜਾ ਮੇਰੇ ਨਾਲ ਲੜਿਆ ਇਹ ਤਾਂ ਪੱਕਾ ਨਰਕ ਦੇ ਵਿੱਚ ਹੀ ਡਿੱਗਣਾ। ਕਿਉਂ? ਕਿਉਂਕਿ ਮੇਰੇ ਨਾਲ ਲੜਿਆ ਹੈ ਅਤੇ ਮੈਨੂੰ ਲੱਗਦਾ ਵੀ ਇਹ ਨਰਕ ਦੇ ਵਿੱਚ ਹੋਵੇਗਾ, ਆਪਣੇ ਸਰਟੀਫਿਕੇਟ ਤਿਆਰ ਕਰਕੇ ਰੱਖੇ ਨਾ ਮੈਂ। ਮਰਜ਼ ਕੀ ਕਹਿੰਦੇ ਨੇ, ਭਾਈ ਤਉ ਮਨ ਮਾਨੈ ਜਾਤੇ ਹਉਮੈ ਜਈ ਹੈ। ਮਨ ਤਾਂ ਰੱਬ ਦੀ ਗੱਲ ਮੰਨਦਾ ਹੈ ਜੇ ਮਨ ਦੇ ਵਿੱਚੋਂ ਹੰਕਾਰ ਦੂਰ ਹੋ ਗਿਆ, ਜੇ ਮਨ ਇਹੋ ਸੋਚ ਕੇ ਬੈਠਾ ਵੀ ਮੇਰਾ ਤਾਂ ਸਵਰਗ ਪੱਕਾ ਹੈ, ਬਾਕੀ ਤਾਂ ਨਰਕ 'ਤੇ ਡਿੱਗਣਗੇ, ਅਤੇ ਕਿਹੜੇ ਪਾਸੇ ਬੰਦਾ ਤੁਰ ਪਵੇਗਾ। ਉੱਥੇ ਇੱਕ ਗੱਲ ਹੈ, ਜਬ ਲੱਗ ਮਨ ਬੈਕੁੰਠ ਕੀ ਆਸ, ਇਸ ਪੰਕਤੀ ਨੂੰ ਸਮਝਿਓ, ਅੱਗੇ ਗੱਲ ਇਹ ਕੰਮ ਆਵੇਗੀ। ਜਦੋਂ ਤੱਕ ਸਾਡੇ ਅੰਦਰ ਇਸ ਗੱਲ ਦੀ ਇੱਛਾ ਹੈ ਵੀ ਪਾਠ ਕਰਕੇ ਮੈਂ ਸਵਰਗ ਲੈਣਾ ਹੈ, ਵੀ ਇਹ ਫਲਾਣਾ ਬੰਦਾ ਉੱਥੇ ਪਹੁੰਚ ਜਾਵੇ, ਮਰਦ ਕਹਿੰਦੇ ਜਬ ਲੱਗ ਮਨ ਬੈਕੁੰਠ ਕੀ ਆਸ, ਤਬ ਲੱਗ ਹੋਏ ਨਹੀਂ ਚਰਨ ਨਿਵਾਸ, ਉਦੋਂ ਤੱਕ ਰੱਬ ਦੇ ਚਰਨਾਂ ਦੇ ਵਿੱਚ ਵਾਸਾ ਨਹੀਂ ਹੁੰਦਾ, ਫਿਰ ਤਾਂ ਬੰਦਾ ਸਵਰਗ ਦੇ ਵੱਲ ਹੀ ਤੁਰ ਪਵੇ ਨਾ। ਜਿਹੜਾ ਤੁਹਾਨੂੰ ਮਿਲਣ ਆਇਆ ਹੈ ਰਸਤੇ ਦੇ ਵਿੱਚ ਕਿਸੇ ਹੋਰ ਨੂੰ ਹੀ ਮਿਲ ਕੇ ਮੁੜ ਜਾਵੇ ਤਾਂ ਕੀ ਤੁਹਾਡੇ ਤੱਕ ਪਹੁੰਚ ਪਾਵੇਗਾ, ਬਸ ਇੰਨਾ ਕੁ ਫਰਕ ਹੈ। ਜਿਹਦੀ ਸੁਰਤ ਦੇ ਵਿੱਚ ਹੀ ਸਵਰਗ ਹੈ, ਸੁਰਤ ਦੇ ਵਿੱਚ ਹੀ ਨਰਕ ਹੈ, ਰੱਬ ਤੱਕ ਕਿੱਥੇ ਪਹੁੰਚ ਸਕਦਾ, ਉਹ ਤਾਂ ਰੱਬ ਵਾਲਾ ਪਾਸਾ ਹੀ ਖਤਮ ਕਰ ਦਿੱਤਾ ਉਹਨੇ। ਤਬ ਲੱਗ ਹੋਏ ਨਹੀਂ ਚਰਨ ਨਿਵਾਸ, ਕਹੋ ਕਬੀਰ ਇਹ ਕਹੀਐ ਕਾਹੇ। ਅਤੇ ਬਾਬਾ ਕਬੀਰ ਕਹਿੰਦੇ ਫਿਰ ਇਹ ਗੱਲ ਕਿਹਨੂੰ ਸਮਝਾਈਏ ਅਸੀਂ, ਸਾਧ ਸੰਗਤ ਬੈਕੁੰਠ ਹੈ ਆ ਹੈ, ਸਭ ਤੋਂ ਵੱਡਾ ਸਵਰਗ ਸਾਡੇ ਲਈ ਇਹੀ ਹੈ, ਸਾਧ ਸੰਗਤ ਹੈ। ਅਸਲ ਦੇ ਵਿੱਚ ਤੁਸੀਂ ਇਸ ਗੱਲ ਨੂੰ ਵੇਖੋਗੇ, ਅਸੀਂ ਆਪਣੇ ਪਰਿਵਾਰ ਦੇ ਰਿਸ਼ਤੇਦਾਰਾਂ ਦੇ ਲਾਗੇ ਬੈਠੇ ਅਤੇ ਫਿਰ ਗੱਲ ਕਿਹੜੀ ਚੱਲੇਗੀ, ਸਾਡੇ ਘਾਟਿਆਂ ਦੀ, ਸਾਡੇ ਵਾਧਿਆਂ ਦੀ, ਸਾਡੀ ਰਿਸ਼ਤੇਦਾਰੀ ਦੇ ਵਿੱਚ ਜੋ ਹੋਇਆ ਉਹੀ ਗੱਲਾਂ ਚੱਲਣਗੀਆਂ। ਅਸੀਂ ਭਾਵੇਂ ਕਿੰਨੀ ਵੀ ਦੂਰ ਗਏ ਹੋਈਏ, ਗੱਲ ਫਿਰ ਉਹੀ ਚੱਲੇਗੀ ਜੋ ਅਸੀਂ ਘਰ ਦੇ ਵਿੱਚ ਸੋਚਦੇ ਸੀ, ਉੱਥੇ ਵੀ ਜਾ ਕੇ ਅਸੀਂ ਉਹੀ ਗੱਲਾਂ ਕਰਦੇ ਪਏ, ਸਿਰਫ ਜਗ੍ਹਾ ਬਦਲੀ ਹੈ, ਮਨ ਉਹੀ ਰਹਿ ਗਿਆ। ਪਰ ਇਹਨੂੰ ਬੈਕੁੰਠ ਕਿਉਂ ਕਿਹਾ, ਇੱਥੇ ਸਾਡੀਆਂ ਉਹ ਗੱਲਾਂ ਨਹੀਂ ਹੁੰਦੀਆਂ, ਹਾਲਾਂਕਿ ਸਾਡੇ ਆਲੇ ਦੁਆਲੇ ਦਾ ਪ੍ਰਭਾਵ ਹੈ, ਅਸੀਂ ਕਰਨ ਲੱਗ ਜਾਂਦੇ ਹਾਂ ਕਿਸੇ ਵੇਲੇ ਗੁਰਦੁਆਰੇ ਦੇ ਵਿੱਚ ਆ ਕੇ। ਇਸੇ ਕਰਕੇ ਮੈਂ ਬੇਨਤੀ ਕਰਦਾ ਹੁੰਦਾ, ਤੁਸੀਂ ਰੋਜ਼ ਆਉਣ ਵਾਲੇ ਜੇ ਮਾਲਕ ਤੰਦਰੁਸਤੀਆਂ ਦੇਵੇ, ਗੁਰਦੁਆਰੇ ਵਿੱਚ ਆ ਕੇ ਆ ਆਮ ਦੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਇਹ ਗੱਲਾਂ ਤਾਂ ਅਸੀਂ ਆਮ ਬਾਹਰ ਵੀ ਕਰ ਲੈਂਦੇ ਹਾਂ, ਹੁਣੇ ਬਾਹਰ ਨਿਕਲ ਜਾਵਾਂਗੇ ਪਤਾ ਨਹੀਂ ਭਾਵੇਂ ਇੱਕ ਘੰਟਾ ਵੀ ਸਾਡਾ ਕਿਸੇ ਨਾਲ ਬੀਤ ਜਾਵੇ, ਕਿਸੇ ਦਾ ਕੀ, ਮੇਰਾ ਵੀ ਬੀਤ ਸਕਦਾ ਹੈ, ਕੋਈ ਮਿਲ ਗਿਆ ਅਤੇ ਗੱਲ ਕਰਨ ਲੱਗ ਪਏ। ਪਰ ਜਿੰਨਾ ਚਿਰ ਅਸੀਂ ਇੱਥੇ ਬੈਠਦੇ ਹਾਂ, ਇੱਥੇ ਫਿਰ ਉਹ ਗੱਲਾਂ ਥੋੜ੍ਹਾ ਚੱਲਦੀਆਂ ਨੇ ਜਿਹੜੀਆਂ ਆਪਾਂ ਪਿੱਛੇ ਜੇ ਕਰਦੇ ਪਏ ਹਾਂ, ਵੀ ਆਹ ਤਾਂ ਮੈਂ ਘਰ ਵੀ ਸੋਚਦਾ ਪਿਆ ਸੀ, ਅੱਗੇ ਵੀ ਉਹ ਕੁੜੀ ਚੱਲੀ ਜਾਂਦਾ, ਫਿਰ ਕੀ ਬਦਲਾਅ ਆਵੇਗਾ। ਇਹਦਾ ਮਤਲਬ ਹੁੰਦਾ ਵੀ ਇੱਥੋਂ ਆ ਕੇ ਨਾ ਸਾਨੂੰ ਇੱਕ ਐਨਰਜੀ ਪ੍ਰਾਪਤ ਹੋਵੇ, ਸਾਨੂੰ ਜੇਕਰ ਘਰ ਦੀ ਕੋਈ ਟੈਨਸ਼ਨ ਹੈ ਤਾਂ ਸਾਡੀ ਇੱਥੇ ਆ ਕੇ ਟੈਨਸ਼ਨ ਖਤਮ ਹੋ ਜਾਵੇ, ਜੇ ਮਨ ਅਸ਼ਾਂਤ ਹੈ ਕਿਸੇ ਨਾ ਕਿਸੇ ਕਰਕੇ ਤਾਂ ਜਦੋਂ ਮੈਂ ਪਾਠ ਕੀਤਾ ਤਾਂ ਮਨ ਨੂੰ ਸ਼ਾਂਤੀ ਮਿਲ ਗਈ, ਮੈਂ ਦੁਖੀ ਸੀ ਕਿਸੇ ਗੱਲ ਤੋਂ ਤਾਂ ਮੈਂ ਇੱਥੇ ਪਹੁੰਚਾ ਅਤੇ ਆ ਕੇ ਸੁੱਖ ਜਿਹਾ ਮਿਲ ਗਿਆ। ਬਾਬਾ ਕਬੀਰ ਕਹਿੰਦੇ ਇਹ ਗੱਲ ਮੈਂ ਕਿਹਨੂੰ ਸਮਝਾਵਾਂ, ਕਹੋ ਕਬੀਰ ਇਹ ਕਹੀ ਹੈ ਕਾਹੇ, ਸਾਧ ਸੰਗਤ ਬੈਕੁੰਠ ਹੈ ਆਹੇ।
चलो इस गल नूं तुसीं ना समझदे होवोगे। आप जी इस गल नूं अनुभव करके वेखियो, जे पहला कीता होवेगा तो नमस्कार है तुहाडे चरणां दे उत्ते। जिथे असी रोज़ आउण लग पैंदे हां ना, उत्थे बहुती वार सानू फील नहीं हुंदा, क्योंकि जिहड़ा काम असी जिंदगी च पहली वार करदे आ ते सानू बड़ा चेते रहिंदा। पर जदों उही काम रैपीटेशन साडी चलण लग पैंदी आ, लगातार होण लग पैंदा, फिर सानू सहज सुभाअ जिहा लगण लग पैंदा वी इह तां मैं रोज़ ही करदा। जिदा कितें पहले दिन गड्डी चलाई होवेगी, सानू चेते रह जांदी वी हाँ पहले दिन मैं इदां चलाई सी, ते जदों जाच आ जांदी आ फिर भावें रोज़ वी चलाउंदे रहीए फिर सानू नॉर्मल जी गल लगण लग पैंदी आ। इहनू इह ना सोचियो वी गुरद्वारिआं दे विच फर्क है, पर वेखो असीं जदों अमृतसर दरबार साहिब जांदे आ ते इस गुरद्वारे आउंदे आ, साडी साइकी दे विच फर्क हुंदा, साडी सोच दे विच फर्क हुंदा। ਇਹ ਨਹੀਂ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤਾਂ ਇੱਥੇ ਵੀ ਹੋ ਅਤੇ ਉੱਥੇ ਵੀ ਹੋ, ਗੁਰਦੁਆਰਾ ਇੱਥੇ ਵੀ ਹੋ ਅਤੇ ਉੱਥੇ ਵੀ ਆਪਾਂ ਮਹਾਰਾਜ ਜੀ ਦੇ ਦਰਸ਼ਨ ਕਰਨ ਦੇ ਲਈ ਤੁਰ ਗਏ। ਪਰ ਕਾਰਨ ਕੀ ਸੀ? ਉੱਥੇ ਜਾਂਦਿਆਂ ਹੀ ਨਾ ਇੱਕ ਵਾਰ ਜਦੋਂ ਅਸੀਂ ਅੰਦਰ ਜਾਂਦੇ ਹਾਂ ਤਾਂ ਸਾਡੀ ਜਿੰਨੀ ਵੀ ਅਸੀਂ ਟੈਨਸ਼ਨ ਜਾਂ ਜੋ ਵੀ ਸੋਚਾਂ ਲੈ ਕੇ ਜਾਂਦੇ ਹਾਂ, ਸਾਡੀਆਂ ਸਾਰੀਆਂ ਹੀ ਭਾਵੇਂ 2 ਸੈਕਿੰਡ ਲਈ ਅਤੇ ਭਾਵੇਂ 10 ਮਿੰਟ ਲਈ ਖਤਮ ਹੋਣ ਅਤੇ ਭਾਵੇਂ ਸਾਰੇ ਦਿਨ ਲਈ ਖਤਮ ਹੋ ਜਾਣ, ਇੱਕ ਵਾਰ ਖਤਮ ਹੋ ਗਈਆਂ ਸਾਰੀਆਂ, ਸਾਰਾ ਕੁਝ ਪਿੱਛੇ ਚਲਾ ਗਿਆ, ਤਾਂ ਜਦੋਂ ਅਸੀਂ ਚਿੰਤਾ ਤੋਂ ਪਾਰ ਹੋ ਗਏ ਸਾਡੇ ਲਈ ਉਹੀ ਸਵਰਗ ਬਣ ਗਿਆ। ਇਹਨੂੰ ਕਿਤੇ ਮਹਿਸੂਸ ਕਰਕੇ ਵੇਖਿਓ, ਜਦੋਂ ਅਸੀਂ ਰੋਜ਼ ਗੁਰਦੁਆਰੇ ਆਉਂਦੇ ਹਾਂ ਤਾਂ ਉਦੋਂ ਅਸੀਂ ਕਿਸ ਰੂਪ ਦੇ ਵਿੱਚ ਆ ਕੇ ਬੈਠਦੇ ਹਾਂ? ਇਹ ਐਵੇਂ ਥੋੜ੍ਹਾ ਗੱਲ ਬਣ ਜਾਂਦੀ ਹੈ ਵੀ ਸੰਗਤ ਗੁਰੂ ਸਾਹਿਬ ਦੇ ਕੋਲੋਂ ਅਨੰਦਪੁਰ ਸਾਹਿਬ ਆਉਂਦੀ ਸੀ ਤਾਂ ਬਹੁਤੇ ਕਹਿੰਦੇ ਸੀ ਵੀ ਨਹੀਂ ਇੱਥੋਂ ਜਾਣਾ ਹੀ ਨਹੀਂ ਹੈ, ਇੱਥੇ ਰਹਿ ਜਾਣਾ, ਆਹ ਥਾਂ ਮੈਨੂੰ ਵਧੀਆ ਲੱਗਦੀ ਪਈ ਹੈ। ਬਾਬਾ ਕਬੀਰ ਕਹਿੰਦੇ ਸੰਗਤ ਹੀ ਸਾਡੇ ਲਈ ਸਭ ਤੋਂ ਵੱਡਾ ਬੈਕੁੰਠ ਹੈ ਅਤੇ ਸੰਗਤ ਹੀ ਸਵਰਗ ਹੈ। ਇਸ ਗੱਲ ਨੂੰ ਕਹਿੰਦੇ ਨੇ ਕਬੀਰ ਸੁਰਗ ਨਰਕ ਤੇ ਮੈਂ ਰਹੇ ਹੋ। ਮੈਨੂੰ ਕੋਈ ਇਸ ਗੱਲ ਲਈ ਨਹੀਂ ਕਹਿ ਸਕਦਾ ਵੀ ਪਾਠ ਕਰ ਅਤੇ ਤੇਰੇ ਲਈ ਸਵਰਗ ਹੈ, ਨਾ ਕਰੇਂਗਾ ਅਤੇ ਤੇਰੇ ਲਈ ਨਰਕ ਹੈ, ਮੈਨੂੰ ਦੋਵੇਂ ਨਹੀਂ ਚਾਹੀਦੇ। ਬਾਬਾ ਕਬੀਰ ਦਾ ਹੀ ਬਚਨ ਹੈ, ਕਵਨ ਨਰਕ ਕਿਆ ਸੁਰਗ ਵਿਚਾਰਾ, ਸੰਤਨ ਦੋ ਰਾਧੇ। ਸੰਤਾਂ ਨੇ ਦੋਵੇਂ ਕੰਡੈਮ ਕਰ ਦਿੱਤੇ, ਉਹਨਾਂ ਨੂੰ ਸਵਰਗ ਵੀ ਨਹੀਂ ਚਾਹੀਦਾ ਅਤੇ ਉਹਨਾਂ ਨੂੰ ਨਰਕ ਵੀ ਨਹੀਂ ਚਾਹੀਦਾ। ਹਮ ਕਾਹੂ ਕੀ ਕਾਣ ਨਾ ਕੱਢਤੇ ਆਪਣੇ ਗੁਰਪ੍ਰਸਾਦੇ। ਇੱਕ ਗੱਲ ਕਹਿ ਕੇ ਮੈਂ ਅਗਲੀ ਗੱਲ ਆਪ ਜੀ ਦੇ ਅੱਗੇ ਰੱਖ ਦੇਵਾਂ। ਜੇਕਰ ਹੁਣ ਅਸੀਂ ਆਮ ਕਰਕੇ ਸੌਖੇ ਬੈਠੇ ਹੋਈਏ, ਜਿੱਦਾਂ ਕਿ ਇਹ ਗਰਮੀ ਬਹੁਤ ਹੈ ਅਤੇ ਏਸੀ ਚੱਲਦਾ ਪਿਆ ਹੋਵੇ, ਤਾਂ ਕੋਈ ਸਾਨੂੰ ਕਵੇ ਵੀ ਏਸੀ ਤੋਂ ਨਿਕਲੋ ਅਤੇ ਜਾ ਕੇ ਪੱਖੇ ਅੱਗੇ ਬੈਠ ਜਾਓ, ਉਹਨੂੰ ਕੋਈ ਸਿਆਣਪ ਮੰਨੇਗਾ ਵੀ ਚੰਗੀ ਭਲੀ ਮੈਂ ਇੱਥੇ ਸਕੂਨ ਲੈ ਰਿਹਾ ਹਾਂ ਤਾਂ ਤੂੰ ਮੈਨੂੰ ਪੱਖੇ ਅੱਗੇ ਬਿਠਾਉਣਾ ਚਾਹੁੰਦਾ ਹੈ? ਏਸੀ ਤਾਂ ਚੱਲਦਾ ਪਿਆ ਹੈ, ਏਸੀ ਛੱਡ ਕੇ ਕੋਈ ਪੱਖੇ ਅੱਗੇ ਨਹੀਂ ਨਾ ਜਾਵੇਗਾ, ਬਸ ਇੰਨਾ ਕੁ ਫਰਕ ਹੈ। ਬਾਬਾ ਕਬੀਰ ਕਹਿੰਦੇ ਰੱਬ ਦੀ ਬੰਦਗੀ ਛੱਡ ਕੇ ਤਾਂ ਮੈਂ ਸਵਰਗ ਅੰਦਰ ਮਨ ਦੇ ਵਿੱਚ ਲੈਵਾਂ, ਇਹ ਮੇਰੇ ਵੱਸ ਦੀ ਤਾਂ ਗੱਲ ਹੀ ਨਹੀਂ ਹੈ, ਮੈਂ ਤਾਂ ਇਹਨੂੰ ਲੈ ਕੇ ਵੀ ਨਹੀਂ ਆਉਣਾ ਚਾਹੁੰਦਾ। ਗੁਰੂ ਅਮਰਦਾਸ ਸਾਹਿਬ ਮਹਾਰਾਜ ਨੇ ਸਾਨੂੰ ਇਹ ਗੱਲ ਸਮਝਾਈ ਵੀ ਭਾਈ ਜਦੋਂ ਕੋਈ ਚੜ੍ਹਾਈ ਕਰ ਜਾਂਦਾ ਹੈ, ਜਦੋਂ ਕੋਈ ਚਲਾ ਜਾਂਦਾ ਹੈ, ਤਾਂ ਉਦੋਂ ਉਹਦੇ ਲਈ ਕੀ ਅਰਦਾਸ ਕਰੀਏ? ਵੀ ਇਹ ਮੰਗੀਏ ਵੀ ਸੱਚੇ ਪਾਤਸ਼ਾਹ ਇਹਨੂੰ ਸਵਰਗਾਂ ਦੇ ਵਿੱਚ ਭੇਜ ਦੇਈਂ, ਸੱਚੇ ਪਾਤਸ਼ਾਹ ਇਹਨੂੰ ਇੱਦਾਂ ਕਰ ਦੇਵੀਂ? ਗੁਰੂ ਅਮਰਦਾਸ ਸਾਹਿਬ ਮਹਾਰਾਜ ਕਹਿੰਦੇ ਅੰਤੇ ਸਤਿਗੁਰ ਬੋਲਿਆ। ਬਾਬਾ ਸੁੰਦਰ ਜੀ ਦਾ ਵਚਨ ਹੈ ਅਤੇ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਉਹ ਬੋਲਦੇ ਨੇ ਗੱਲ ਨੂੰ। ਅੰਤੇ ਸਤਿਗੁਰ ਬੋਲਿਆ, ਮੈਂ ਪਿੱਛੇ ਕੀਰਤਨ ਕਰਿਓ ਨਿਰਵਾਣ ਜੀਓ। ਕਹਿੰਦੇ ਮੇਰੇ ਪਿੱਛੇ ਨਾ ਤੁਸੀਂ ਨਿਰਵਾਣ ਕੀਰਤਨ ਕਰਿਓ। ਨਿਰਵਾਣ ਦਾ ਮਤਲਬ ਇਹ ਵੀ ਜਿਹਦੇ ਵਿੱਚ ਵਾਸ਼ਨਾ ਨਾ ਹੋਵੇ, ਤੁਸੀਂ ਮੰਗਿਓ ਨਾ ਕੁਝ ਵੀ ਮੈਂ ਚੜ੍ਹਾਈ ਕਰ ਗਿਆ ਹਾਂ, ਮੈਂ ਜੋਤੀ ਜੋਤ ਸਮਾ ਗਿਆ ਹਾਂ, ਅਤੇ ਬਾਅਦ ਦੇ ਵਿੱਚ ਤੁਸੀਂ ਮੇਰੇ ਲਈ ਮੰਗਦੇ ਹੋ ਫਿਰ ਉਹ ਵੀ ਸੱਚੇ ਪਾਤਸ਼ਾਹ ਗੁਰੂ ਲਈ ਇੱਦਾਂ ਕਰ ਦਿਓ, ਗੁਰੂ ਸਾਹਿਬ ਲਈ ਇੱਦਾਂ ਕਰ ਦਿਓ, ਅਸੀਂ ਕੌਣ ਆ ਗੁਰੂ ਲਈ ਮੰਗਣ ਵਾਲੇ? ਬਾਬਾ ਕਬੀਰ ਕਹਿੰਦੇ ਨੇ ਮੈਂ ਬਚ ਗਿਆ ਸਵਰਗ ਅਤੇ ਨਰਕ ਤੋਂ, ਚਰਨ ਕਮਲ ਕੀ ਮੌਜ ਮੈਂ ਰਹੋਂ ਅੰਤ ਅਰ ਆਦ। ਮੌਜ ਦਾ ਮਤਲਬ ਸਮਝਦੇ ਆ ਨਾ, ਪੰਜਾਬੀ ਦਾ ਇੱਕ ਲਫਜ਼ ਹੈ ਵੀ ਆਨੰਦ ਦੇ ਵਿੱਚ, ਮੈਨੂੰ ਤਾਂ ਇਸ ਗੱਲ ਦੀ ਮੌਜ ਲੱਗੀ ਪਈ ਹੈ। ਕਹਿੰਦੇ ਬਸ ਮੈਨੂੰ ਆਹੀ ਮੌਜ ਹੈ, ਮੈਨੂੰ ਗੁਰਦੁਆਰੇ ਰਹਿਣਾ ਜ਼ਿਆਦਾ ਚੰਗਾ ਲੱਗਦਾ ਹੈ, ਮੈਨੂੰ ਗੁਰਦੁਆਰੇ ਬੈਠਣਾ ਜ਼ਿਆਦਾ ਚੰਗਾ ਲੱਗਦਾ ਹੈ, ਮੈਨੂੰ ਪਾਠ ਕਰਨਾ ਜ਼ਿਆਦਾ ਚੰਗਾ ਲੱਗਦਾ ਹੈ, ਮੈਨੂੰ ਉਹਦੀ ਗੱਲ ਸੁਣਨੀ ਜ਼ਿਆਦਾ ਚੰਗੀ ਲੱਗਦੀ ਹੈ, ਚਰਨ ਕਮਲ ਕੀ ਮੌਜ ਮੈਂ ਘਰ ਦੇ ਵਿੱਚ ਹੋਵਾਂ ਅਤੇ ਘਰ ਦੇ ਵਿੱਚ ਵੀ ਉਹਦੀ ਗੱਲ ਸੁਣਦਾ ਪਿਆ ਹਾਂ, ਬਾਹਰ ਹੋਵਾਂ ਅਤੇ ਬਾਹਰ ਵੀ ਮੈਨੂੰ ਉਹਦੀ ਗੱਲ ਸੁਣਨੀ ਚੰਗੀ ਲੱਗਦੀ ਹੈ, ਮੈਂ ਬਸ ਉਸੇ ਚੀਜ਼ ਦੇ ਵਿੱਚ ਮੈਂ ਤਾਂ ਹੁਣ ਵੀ ਸਵਰਗ ਦੇ ਵਿੱਚ ਜੀ ਰਿਹਾ ਹਾਂ, ਮੈਂ ਤਾਂ ਹੁਣ ਵੀ ਸੁੱਖ ਦੇ ਵਿੱਚ ਜੀ ਰਿਹਾ ਹਾਂ, ਮੈਨੂੰ ਕੋਈ ਚਿੰਤਾ ਨਹੀਂ, ਕੋਈ ਦੁੱਖ ਨਹੀਂ। ਅਤੇ ਬਾਬਾ ਕਬੀਰ ਕਹਿੰਦੇ ਨੇ ਕਬੀਰ ਸੁਰਗ ਨਰਕ ਤੇ ਮੈਂ ਰਹੇ ਹੋ, ਸਤਿਗੁਰ ਕੈ ਪ੍ਰਸਾਦ, ਚਰਨ ਕਮਲ ਕੀ ਮੌਜ ਮੈਂ ਰਹੋਂ ਅੰਤ ਅਰ ਆਦ। ਸਾਡੇ ਲਈ ਸਵਰਗ ਨਰਕ ਕੁਝ ਨਹੀਂ, ਸਾਡੇ ਲਈ ਗੁਰੂ ਦੀ ਸੰਗਤ ਸਾਰਾ ਕੁਝ ਹੈ। ਜੋ ਮਰਨ ਤੋਂ ਬਾਅਦ ਹੋਵੇਗਾ ਉਹ ਵੇਖੀ ਜਾਵੇਗੀ, ਉਹ ਮਹਾਰਾਜ ਨੂੰ ਪਤਾ ਵੀ ਕੀ ਵਾਪਰਨਾ ਹੈ। ਜਿਉਂਦੇ ਜੀ ਅਸੀਂ ਕਿੱਦਾਂ ਸੰਗਤ ਦੇ ਵਿੱਚ ਸਮਾਂ ਬਤੀਤ ਕਰਦੇ ਹਾਂ? ਅਤੇ ਬਾਬਾ ਕਬੀਰ ਨੇ ਇੱਕ ਗੱਲ ਬੋਲੀ, ਕਬੀਰ ਚਰਨ ਕਮਲ ਕੀ ਮੌਜ ਕੋ ਕਹਿ ਕੈਸੇ ਉਨਮਾਨ। ਵੀ ਜੇ ਅਸੀਂ ਕਹਿੰਦੇ ਹਾਂ ਵੀ ਸਵਰਗ ਨਰਕ ਨਾਲੋਂ ਵੀ ਚੰਗੇ ਨੇ ਮਾਲਕ ਦੇ ਕਮਲ ਵਰਗੇ ਚਰਨ, ਅਤੇ ਫਿਰ ਉਹਨੂੰ ਕਿੱਦਾਂ ਬੋਲਿਆ ਜਾ ਸਕਦਾ ਹੈ? ਕਹਿ ਕੈਸੇ ਉਨਮਾਨ,
ਕਿੱਦਾਂ ਉਹਦੇ ਬਾਰੇ ਅੰਦਾਜ਼ਾ ਲਗਾਇਆ ਜਾ ਸਕਦਾ ਵੀ ਉਹ ਕਮਲ ਚਰਨ ਜਿਹੜੇ ਚਰਨ ਕਮਲ ਨੇ ਉਹ ਕਿੱਦਾਂ ਦੇ ਹੋਣਗੇ। ਵੈਸੇ ਆਪ ਜੀ ਇਸ ਗੱਲ ਨੂੰ ਪੜ੍ਹਦੇ ਹੋਵੋਗੇ ਜਾਂ ਪੜ੍ਹਿਆ ਹੋਵੇਗਾ, ਸਾਡੇ ਹਿੰਦੁਸਤਾਨ ਦੇ ਜਿੰਨੀ ਵੀ ਪੁਰਾਣੀ ਪੋਇਟਰੀ ਹੈ, ਚਾਹੇ ਉਹ ਰਿਲੀਜੀਅਸ ਹੈ ਅਤੇ ਚਾਹੇ ਉਹ ਨੋਨ ਰਿਲੀਜੀਅਸ ਪੋਇਟਰੀ ਹੈ, ਲਿਖੀ ਗਈ ਹੈ, ਉਹਦੇ ਵਿੱਚ ਇਸ ਫੁੱਲ ਦਾ ਬੜਾ ਜ਼ਿਕਰ ਆਉਂਦਾ ਹੈ, ਕਮਲ ਦਾ ਜ਼ਿਕਰ ਬਹੁਤ ਆਉਂਦਾ ਹੈ। ਉਹਦਾ ਕਾਰਨ ਕੀ ਹੈ? ਇੱਕ ਤਾਂ ਇਹਦਾ ਗੁਣ ਇਹ ਹੈ ਵੀ ਚਿੱਕੜ ਦੇ ਵਿੱਚ ਹੋ ਜਾਂਦਾ ਹੈ, ਦੂਸਰਾ ਇਹ ਇੰਡੀਅਨ ਓਰੀਜਨ ਜਿਹੜਾ ਹੈ ਨਾ ਉਹ ਫਲਾਵਰ ਹੈ, ਇਹ ਇਸ ਕਰਕੇ ਇਹਦੀਆਂ ਗੱਲਾਂ ਬੜੀ ਵਾਰ ਆਉਣਗੀਆਂ। ਬਹੁਤੇ ਦੇਵੀ ਦੇਵਤਿਆਂ ਦਾ ਵੀ ਇਸ ਫੁੱਲ ਦੇ ਨਾਲ ਸੰਬੰਧ ਹੋਵੇਗਾ, ਤੁਸੀਂ ਵੇਖੋਗੇ ਉਹਨਾਂ ਦੇ ਹੱਥ ਦੇ ਵਿੱਚ ਵੀ ਉਹ ਫੁੱਲ ਫੜਾਇਆ ਹੁੰਦਾ। ਜੇ ਕਿਸੇ ਨੂੰ ਕਹਿਣਾ ਵੀ ਇਹਦੀਆਂ ਅੱਖਾਂ ਬੜੀਆਂ ਸੋਹਣੀਆਂ, ਉਹਨਾਂ ਕਹਿਣਾ ਜੀ ਇਹ ਕਮਲ ਵਰਗੀਆਂ ਨੇ। ਜੇ ਕਿਸੇ ਨੂੰ ਕਹਿਣਾ ਵੀ ਉਹਦੇ ਪੈਰ ਬੜੇ ਸੋਹਣੇ ਨੇ ਤਾਂ ਇਹਦਾ ਮਤਲਬ ਸੀ ਵੀ ਉਹਦੇ ਪੈਰ ਕਹਿ ਦੇਣਾ ਵੀ ਕਮਲ ਵਰਗੇ ਸੋਹਣੇ ਨੇ, ਮਤਲਬ ਜਿੱਦਾਂ ਦਾ ਕਮਲ ਸੋਹਣਾ ਉੱਦਾਂ ਦੇ ਪੈਰ ਸੋਹਣੇ। ਭਾਵ ਇਹ ਸੀ ਵੀ ਜਦੋਂ ਕਿਸੇ ਨੂੰ ਸੁੰਦਰਤਾ ਦੇ ਨਾਲ ਕੰਪੈਰੀਜ਼ਨ ਕੀਤਾ ਜਾਂਦਾ ਸੀ ਤਾਂ ਕਮਲ ਦੀ ਗੱਲ ਕੀਤੀ ਜਾਂਦੀ ਸੀ, ਹੁਣ ਚਰਨ ਕਮਲ, ਚਰਨ ਦਾ ਮਤਲਬ ਤਾਂ ਹੋ ਗਿਆ ਪੈਰ ਅਤੇ ਕਮਲ ਦਾ ਮਤਲਬ ਹੋ ਗਿਆ ਕਮਲ ਵਰਗੇ ਚਰਨ। ਅਤੇ ਹੁਣ ਜੇ ਤੁਸੀਂ ਵੇਖਿਆ ਹੋਵੇਗਾ ਕਮਲ ਦਾ ਫੁੱਲ, ਅਤੇ ਜੇ ਭਲਾ ਕਿਸੇ ਦੇ ਪੈਰ ਕਮਲ ਵਰਗੇ ਹੋਣ ਤਾਂ ਬੰਦਾ ਪਸੰਦ ਹੀ ਨਾ ਕਰੇ, ਉਹ ਤਾਂ ਸੋਹਣਾ ਹੀ ਨਹੀਂ ਲੱਗੇਗਾ ਨਾ ਜੇ ਕਿਸੇ ਦੇ ਕਮਲ ਵਰਗੇ ਪੈਰ ਹੋ ਗਏ, ਕਿਉਂਕਿ ਫਿਰ ਉਂਗਲਾਂ ਨਹੀਂ ਹੋਣਗੀਆਂ ਉਹਦੀਆਂ, ਉਹ ਤਾਂ ਬੜਾ ਬੇਕਾਰ ਜਿਹਾ ਲੱਗੇਗਾ। ਉਹਦੀ ਸੁੰਦਰਤਾ ਲਈ ਗਈ ਵੀ ਜਿੰਨਾ ਉਹ ਸੋਹਣਾ ਲੱਗਦਾ ਹੈ ਨਾ, ਵੀ ਚਿੱਕੜ ਦੇ ਵਿੱਚ ਰਿਹਾ ਵੀ ਇੰਨਾ ਵਧੀਆ ਲੱਗਦਾ ਹੈ, ਇੱਦਾਂ ਕਮਲ ਚਰਨ ਜਿਹੜੇ ਗੱਲ ਕੀਤੀ ਜਾਂਦੀ ਹੈ, ਕਮਲ ਵਰਗੇ ਚਰਨ ਭਾਵ ਕਿ ਬੜੇ ਸੋਹਣੇ ਚਰਨ, ਸੁੰਦਰਤਾ ਦੀ ਗੱਲ, ਸਕੂਨ ਦੀ ਗੱਲ। ਅਤੇ ਉਹ ਕਹਿੰਦੇ ਨੇ ਵੀ ਕਿੱਦਾਂ ਦੇ ਨੇ, ਬਾਬਾ ਕਬੀਰ ਕਹਿੰਦੇ ਕਹਿਬੇ ਕੋ ਸ਼ੋਭਾ ਨਹੀਂ ਦੇਖਾ ਹੀ ਪ੍ਰਵਾਨ। ਭਾਈ ਉਹਦੇ ਬਾਰੇ ਕੀ ਕਿਹਾ ਜਾ ਸਕਦਾ ਹੈ, ਉਹ ਤਾਂ ਜਿੰਨੇ ਜਿੰਨੇ ਵੇਖਿਆ ਹੈ ਉਹਨੂੰ ਹੀ ਪਤਾ ਹੈ ਵੀ ਉਹ ਕਿੱਡੇ ਸਕੂਨ ਵਾਲੀ ਗੱਲ ਹੈ। ਆਪਾਂ ਗੱਲ ਕੀਤੀ, ਮੈਂ ਇਸ ਕਰਕੇ ਦਰਬਾਰ ਸਾਹਿਬ ਦੀ ਗੱਲ ਕਰ ਲਈ ਅੰਮ੍ਰਿਤਸਰ ਦੀ, ਵੀ ਆਪ ਜੀ ਨੇ ਦਰਸ਼ਨ ਕੀਤੇ ਨੇ ਜ਼ਿੰਦਗੀ ਦੇ ਵਿੱਚ। ਹੁਣ ਦਰਸ਼ਨ ਕੀਤੇ ਨੇ ਅਤੇ ਤੁਹਾਨੂੰ ਪਤਾ ਵੀ ਉੱਥੇ ਜਾ ਕੇ ਕੀ ਮਹਿਸੂਸ ਹੁੰਦਾ ਹੈ, ਤੁਹਾਨੂੰ ਪਤਾ ਵੀ ਉੱਥੇ ਜਾ ਕੇ ਕੀ ਫੀਲਿੰਗ ਹੈ, ਕਿਹੋ ਜਿਹਾ ਉੱਥੇ ਐਟਮੋਸਫੇਅਰ ਹੈ, ਕਿੱਦਾਂ ਉੱਥੇ ਅਸੀਂ ਵਿਚਰਦੇ ਹਾਂ, ਕਿਉਂਕਿ ਤੁਸੀਂ ਵੇਖਿਆ ਹੈ ਸਾਰਿਆਂ ਨੇ। ਜੇ ਭਲਾ ਆਪਾਂ ਕਿਸੇ ਨੇ ਵੇਖਿਆ ਨਾ ਹੋਵੇ ਅਤੇ ਸਾਡੇ ਲਈ ਸੁਣੀ ਸੁਣਾਈ ਗੱਲ ਹੈ, ਸਾਨੂੰ ਕੀ ਸਕੂਨ ਆ ਸਕਦਾ ਹੈ, ਸਾਨੂੰ ਕੀ ਆਨੰਦ ਆ ਸਕਦਾ? ਅਸੀਂ ਹੁਣ ਗੱਲ ਕਰ ਲਈਏ ਲੰਗਰ ਦੀ, ਗੱਲ ਕਰ ਲਈਏ ਸਾਨੂੰ ਲੰਗਰ ਚੇਤੇ ਆ ਜਾਵੇਗਾ, ਸੇਵਾ ਦੀ ਗੱਲ ਕਰ ਲਈਏ ਸਾਨੂੰ ਸੇਵਾ ਚੇਤੇ ਆ ਜਾਵੇ, ਕਿਉਂਕਿ ਵੇਖਿਆ ਹੈ ਅਤੇ ਜਿਹੜੀ ਚੀਜ਼ ਵੇਖਦੇ ਹਾਂ ਉਹ ਜਿਹਨ ਦੇ ਵਿੱਚ ਵੱਸੀ ਪਈ ਹੈ। ਬਾਬਾ ਕਬੀਰ ਕਹਿੰਦੇ ਬਸ ਇੱਦਾਂ ਹੈ, ਕਹਿਬੇ ਕੋ ਸ਼ੋਭਾ ਨਹੀਂ, ਮੈਂ ਕੀ ਉਹਦੇ ਬਾਰੇ ਬੋਲ ਸਕਦਾ ਵੀ ਕਮਲ ਵਰਗੇ ਜਿਹੜੇ ਚਰਨ ਨੇ, ਰੱਬ ਦੀ ਹਜ਼ੂਰੀ 'ਚ ਰਹਿਣਾ ਉਹ ਕਿੱਡੇ ਕਮਾਲ ਦੀ ਗੱਲ ਹੈ, ਦੇਖਾ ਹੀ ਪ੍ਰਵਾਨ, ਇਹ ਤਾਂ ਵੇਖਾਂਗੇ, ਇਹਨੂੰ ਮਹਿਸੂਸ ਕਰਾਂਗੇ ਤਾਂ ਹੀ ਕਬੂਲ ਹੈ ਗੱਲ। ਅਤੇ ਫਿਰ ਇੱਕ ਇਹਦੇ ਨਾਲ ਦਾ ਆਖਰੀ ਸਲੋਕ ਹੈ, ਕਹਿ ਕੇ ਸਮਾਪਤੀ ਕਰਾਂਗੇ, ਕਬੀਰ ਦੇਖ ਕੇ ਕਿਹ ਕਹੂੰ, ਕਹੇ ਨਾ ਕੋ ਪਤੀ ਆਏ। ਬਾਬਾ ਕਬੀਰ ਨੇ ਇਹ ਗੱਲ ਬੜੇ ਪਿਆਰ ਦੇ ਨਾਲ ਸਾਨੂੰ ਸਮਝਾ ਦਿੱਤੀ, ਕਹਿੰਦੇ ਨੇ ਜਦੋਂ ਤੱਕ ਬੰਦੇ ਨੂੰ ਆਪਣੇ ਆਪ ਦੇ ਵਿੱਚ ਕੁਝ ਰਿਲਾਈਜ਼ ਨਹੀਂ ਹੁੰਦਾ ਵੀ ਹਾਂ ਵਾਕਿਆ ਹੀ ਕੁਝ ਹੈ, ਜਦੋਂ ਤੱਕ ਬੰਦੇ ਨੂੰ ਆਪਣੇ ਸੈਲਫ ਦੇ ਵਿੱਚ, ਆਪਣੇ ਆਪ ਦੇ ਵਿੱਚ ਇਹ ਗੱਲ ਮਹਿਸੂਸ ਨਹੀਂ ਨਾ ਹੁੰਦੀ ਵੀ ਗੁਰਦੁਆਰਾ ਵਾਕਿਆ ਕੁਝ ਹੈ, ਪਾਠ ਕਰਨਾ ਵਾਕਿਆ ਕੁਝ ਹੈ, ਵੀ ਇਹਦੇ ਨਾਲ ਸਕੂਨ ਮਿਲਦਾ ਹੈ, ਇਹਦੇ ਨਾਲ ਜ਼ਿੰਦਗੀ 'ਚ ਚੜ੍ਹਦੀ ਕਲਾ ਆਉਂਦੀ ਹੈ, ਉਦੋਂ ਤੱਕ ਤੁਸੀਂ ਜਿੰਨਾ ਮਰਜ਼ੀ ਕਹਿ ਦਿਓ ਕਿਸੇ ਬੰਦੇ ਨੂੰ ਵੀ ਪਾਠ ਕਰ ਲਿਆ ਕਰ, ਉਹ ਦੋ ਚਾਰ ਦਿਨ 'ਤੇ ਕਰੇਗਾ ਨਹੀਂ ਕਰੇਗਾ, ਬਾਅਦ ਦੇ ਵਿੱਚ ਜਿੰਨਾ ਮਰਜ਼ੀ ਕਹਿ ਲਓ। ਆਪਾਂ ਵੇਖਦੇ ਹਾਂ ਨਾ ਕਿ ਸਾਡਾ ਸੁਭਾਅ ਇੱਦਾਂ ਦਾ ਹੈ, ਸਾਨੂੰ ਪਹਿਲਾਂ ਇੱਕ ਪਰੂਫ ਚਾਹੀਦਾ ਹੈ ਵੀ ਇਹਨੂੰ ਪਰੂਵ ਕਰੋ ਤੁਸੀਂ, ਅਤੇ ਫਿਰ ਮੈਂ ਇਸ ਗੱਲ ਦੇ ਵੱਲ ਤੁਰਾਂਗਾ। ਬਾਬਾ ਕਬੀਰ ਉਸ ਗੱਲ ਨੂੰ ਕਹਿੰਦੇ ਨੇ, ਕਬੀਰ ਦੇਖ ਕੇ ਕਹਿ ਕਹੂੰ, ਮੈਂ ਤਾਂ ਵੇਖ ਲਿਆ ਹੈ ਵੀ ਉਹਦੇ ਕਮਲ ਵਰਗੇ ਚਰਨ ਚੰਗੇ ਨੇ, ਅਤੇ ਜੇ ਮੈਂ ਲੋਕਾਂ ਨੂੰ ਇਹ ਗੱਲ ਕਹਿੰਦਾ ਹਾਂ ਵੀ ਭਾਈ ਉਹਦੇ ਕਮਲ ਜਿਹੜੇ ਚਰਨ ਕਮਲ ਨੇ ਬੜੇ ਚੰਗੇ ਨੇ, ਅਤੇ ਕਹਿੰਦੇ ਕਹੇ ਨਾ ਕੋ ਪਤੀ ਆਏ, ਅਤੇ ਮੇਰੇ ਕਈਆਂ ਬਹੁਤੇ ਲੋਕ ਖੁਸ਼ ਥੋੜ੍ਹਾ ਹੁੰਦੇ ਨੇ, ਮਤਲਬ ਉਹਨਾਂ ਨੂੰ ਲੱਗਦਾ ਹੀ ਨਹੀਂ ਵੀ ਐਵੇਂ ਅਤੇ ਐਵੇਂ ਜਿਹੀਆਂ ਗੱਲਾਂ ਨੇ, ਉਹਨਾਂ ਨੂੰ ਕੀ ਲੱਗੇ ਇਹਨਾਂ ਦੇ ਨਾਲ, ਕਿਉਂਕਿ ਉਹਨਾਂ ਨੂੰ ਮਤਲਬ ਵੀ ਸਵਰਗ ਨਰਕ ਦੇ ਨਾਲ ਜ਼ਿਆਦਾ ਹੈ ਨਾ। ਕਹੇ ਨਾ ਕੋ ਪਤੀ ਆਏ, ਅਤੇ ਕਹਿੰਦੇ ਕੀ ਹੈ, ਮੈਂ ਤਾਂ ਇਹ ਕਹਿੰਦਾ ਹਾਂ ਹਰ ਜੈਸਾ ਤੈਸਾ ਉਹੀ। ਭਾਈ ਜੇ ਮੈਨੂੰ ਪੁੱਛਦੇ ਵੀ ਰੱਬ ਕਿੱਦਾਂ ਦਾ ਹੈ, ਤਾਂ ਮੈਂ ਸਿਰਫ ਇਹੋ ਹੀ ਕਹਿ ਸਕਦਾ ਵੀ ਰੱਬ ਰੱਬ ਦੇ ਵਰਗਾ ਹੀ ਆ, ਉਹਦੇ ਵਰਗੀ ਹੋਰ ਚੀਜ਼ ਹੈ ਹੀ ਨਹੀਂ ਹੈ। ਅਸੀਂ ਬੜੀ ਵਾਰ ਕਹਿੰਦੇ ਹਾਂ ਨਾ ਵੀ ਕਿਸੇ ਦਾ ਰੰਗ ਚਿੱਟਾ ਤਾਂ ਅਸੀਂ ਕਹਿ ਦਿੱਤਾ ਜੀ ਇਹ ਤਾਂ ਦੋਧੀ ਵਰਗਾ ਚਿੱਟਾ ਹੈ, ਕਿਸੇ ਨੂੰ ਕਹਿ ਦਿੱਤਾ ਵੀ ਆਹ ਤਾਂ ਮਿੱਠਾ ਹੈ ਅਤੇ ਅਸੀਂ ਕਹਿ ਦਿੱਤਾ ਜੀ ਸ਼ਹਿਦ ਵਰਗਾ ਮਿੱਠਾ ਹੈ। ਉਹਨੂੰ ਕੀ ਕਿਹਾ ਜਾਂਦਾ ਵੀ ਕੰਪੈਰੀਜ਼ਨ ਨਾ ਕਰਨਾ, ਉਪਮਾ ਦੇਣੀ, ਕਵਿਤਾ ਦੇ ਵਿੱਚ ਇੱਕ ਗੁਣ ਹੁੰਦਾ ਹੈ ਉਪਮਾ ਕਰਨੀ, ਉਹਦੇ ਵਿੱਚ ਬਾਬਾ ਕਬੀਰ ਕਹਿੰਦੇ ਵੀ ਜੇ ਰੱਬ ਦੀ ਉਪਮਾ ਕਹਿਣੀ ਹੋਵੇ ਤਾਂ ਕੀ ਕਹਾਂਗੇ, ਕਹਿੰਦੇ ਕੋਈ ਉਪਮਾ ਹੈ ਹੀ ਨਹੀਂ, ਹਰ ਜੈਸਾ ਤੈਸਾ ਉਹੀ, ਜਿੱਦਾਂ ਦਾ ਰੱਬ ਹੈ ਬਸ ਰੱਬ ਦੇ ਵਰਗਾ ਰੱਬ ਹੀ ਹੈ, ਹਰ ਜੈਸਾ ਤੈਸਾ ਉਹੀ ਰਹੋ ਹਰਖ ਗੁਣ ਗਾਏ, ਮੈਂ ਤਾਂ ਬਸ ਉਹਦੇ ਗੁਣ ਗਾ ਕੇ ਅਤੇ ਖੁਸ਼ੀ ਦੇ ਵਿੱਚ ਰਹਿੰਦਾ ਹਾਂ, ਹਰਖ ਦੇ ਵਿੱਚ ਰਹਿੰਦਾ ਹਾਂ, ਆਨੰਦ ਦੇ ਵਿੱਚ ਰਹਿੰਦਾ ਹਾਂ। ਇਹਨਾਂ ਤਿੰਨ ਸਲੋਕਾਂ ਦਾ ਭਾਵ ਇਹੀ ਹੈ ਵੀ ਮਨ ਦੇ ਵਿੱਚ ਇਸ ਗੱਲ ਦੀ ਲਾਲਸਾ ਨਹੀਂ ਲੈ ਕੇ ਚੱਲਣੀ,
ਬਾਬਾ ਕਬੀਰ ਦਾ ਗੁਰਬਾਣੀ ਦੇ ਵਿੱਚ ਬਚਨ ਹੈ, ਸੁਰਗ ਵਾਸਨਾ ਬਾਛੀ ਹੈ, ਕਹਿੰਦੇ ਮਨ ਦੇ ਵਿੱਚ ਸਵਰਗ ਦੀ ਵਾਸ਼ਨਾ ਨਾ ਲੈ ਕੇ ਚੱਲਿਓ। ਭਾਵੇਂ ਕੋਈ ਕੁਝ ਵੀ ਸੁਣਾਉਂਦਾ ਫਿਰੇ, ਡਰੀਏ ਨਾ ਨਰਕ ਨਿਵਾਸ, ਅਤੇ ਇਸ ਗੱਲ ਦਾ ਡਰ ਵੀ ਨਾ ਲੈ ਕੇ ਚੱਲਿਓ ਵੀ ਹਾਏ ਨਰਕਾਂ 'ਚ ਡਿੱਗ ਪੈਣਾ। ਹੋਣਾ ਹੈ ਸੋ ਹੋਈ ਹੈ, ਮਨ ਹੈ ਨਾ ਕੀਜੈ ਆਸ, ਜੋ ਹੋਣਾ ਹੈ ਉਹ ਹੋ ਜਾਵੇਗਾ। ਅਸੀਂ ਪਹਿਲਾਂ ਕਿਉਂ ਐਡੀ ਲੰਮੀ ਆਸ ਲੈ ਕੇ ਚੱਲਦੇ ਪਏ ਹਾਂ? ਆਹ ਸਾਨੂੰ ਮਾਲਕ ਨੇ ਸਵਰਗ ਦਿੱਤਾ ਹੈ, ਆਹ ਜਿਹੜੀ ਸੰਗਤ ਹੈ ਇਹ ਸਾਨੂੰ ਸਵਰਗ ਦਿੱਤਾ ਹੈ, ਜਿਹੜੀਆਂ ਸਾਡੀ ਬਾਕੀ ਦੀਆਂ ਚਿੰਤਾਵਾਂ ਖਤਮ ਕਰਨ ਦੇ ਲਈ ਹੈ, ਜਿਹੜੀਆਂ ਸਾਡੇ ਮਨ ਨੂੰ ਸਕੂਨ ਦੇਣ ਵਾਲੀ ਹੈ। ਇਸ ਕਰਕੇ ਕਥਾ ਜਾਂ ਕੀਰਤਨ ਉਹ ਹੈ, ਮਹਾਰਾਜ ਕਹਿੰਦੇ, ਜਿਹਦੇ ਵਿੱਚ ਅਸੀਂ ਚੜ੍ਹਦੀ ਕਲਾ ਦੇ ਵਿੱਚ ਆ ਜਾਈਏ। ਇਹ ਇੱਦਾਂ ਦੇ ਸਾਡੇ ਗੁਰਦੁਆਰਿਆਂ ਦਾ ਮਾਹੌਲ ਹੋਣਾ ਚਾਹੀਦਾ ਹੈ ਵੀ ਬੰਦੇ ਦੀਆਂ ਚਿੰਤਾਵਾਂ ਅਸੀਂ ਦੂਰ ਕਰ ਸਕੀਏ, ਬੰਦੇ ਦੇ ਬਾਹਰ ਦੇ ਖਿਆਲ ਅਸੀਂ ਮਿਟਾ ਸਕੀਏ। ਸਤਿਗੁਰੂ ਕਿਰਪਾ ਕਰਨ। ਮੈਂ ਆਖਰੀ ਗੱਲ ਕਹਿ ਕੇ ਸਮਾਪਤੀ ਕਰਾਂਗਾ। ਦੇਖੋ, ਇਹ ਸਿਰਫ ਅੱਜ ਦੇ ਲਈ ਸ਼ਾਇਦ ਹੋਵੇਗੀ ਗੱਲ, ਕੱਲ੍ਹ ਤੋਂ ਅਸੀਂ ਇਹਨੂੰ ਵੱਖਰੇ ਤਰੀਕੇ ਨਾਲ ਸਮਝਾਂਗੇ। ਠੀਕ ਹੈ, ਸਮਾਂ ਚੱਲਦਾ ਪਿਆ ਹੈ, ਜਿੱਦਾਂ ਦਾ ਵੀ ਚੱਲਦਾ ਪਿਆ ਹੈ, ਪਰ ਮਾਲਕ ਨੇ ਸਾਨੂੰ ਤੰਦਰੁਸਤੀ ਦਿੱਤੀ ਹੈ ਨਾ। ਅਸੀਂ ਹੁਣ ਇੱਦਾਂ ਤਾਂ ਲੈਣਾ ਵੀ ਅਸੀਂ ਪਿੱਛੇ ਨੂੰ ਸੋਚੀਏ ਵੀ ਹਾਏ ਕੀ ਹੋਈ ਜਾਂਦਾ ਕੀ ਹੋਈ ਜਾਂਦਾ, ਹੁਣ ਸਾਨੂੰ ਅੱਗੇ ਨੂੰ ਤਾਂ ਸੋਚਣਾ ਪਵੇਗਾ ਨਾ, ਅੱਗੇ ਵੀ ਤਾਂ ਚੱਲਣਾ ਪਵੇਗਾ। ਤੰਦਰੁਸਤੀ ਵੀ ਰਹੇ ਸਾਨੂੰ, ਧਿਆਨ ਵੀ ਰੱਖੀਏ ਅਸੀਂ ਆਪਣਾ, ਪਰ ਅਸੀਂ ਅੱਗੇ ਨੂੰ ਸੋਚਣਾ ਹੈ ਵੀ ਜੋ ਹੁਣ ਹੋ ਰਿਹਾ ਹੈ ਉਹਨੂੰ ਛੱਡ ਕੇ ਅਤੇ ਥੋੜ੍ਹੀ ਜਿਹੀ ਚਿੰਤਾ ਮਨ ਤੋਂ ਲਾ ਕੇ ਅਤੇ ਅਗਲੀ ਚੜ੍ਹਦੀ ਕਲਾ ਦੇ ਬਾਰੇ ਸੋਚੀਏ, ਜ਼ਿੰਦਗੀ ਦੇ ਵਿੱਚ ਅਸੀਂ ਕਰਨਾ ਕੀ ਹੈ। ਮਾਲਕ ਤੰਦਰੁਸਤੀਆਂ ਦੇਵੇ ਸਾਰਿਆਂ ਨੂੰ। ਆਪ ਜੀ ਦੇ ਚਰਨਾਂ ਦੇ ਵਿੱਚ ਇਹ ਵਿਚਾਰ ਕਰਦਿਆਂ ਮੇਰੇ ਪਾਸੋਂ ਬੋਲਦਿਆਂ ਹੋਈਆਂ ਭੁੱਲਾਂ ਦੀ ਖਿਮਾ ਫਤਿਹ ਦੇ ਨਾਲ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ।